अज तुहानू मिलावांगे जहाजां वाले सरदार यादविंदर सिंह खोखर दे नाल, जिन्हां ने अपने घर विच ही तैयार कर दिते दुनिया दे चोटी दे जहाज। ये तां तुसीं सुनिया सी कि जट्टिए जट जगाड़ी हुंदे है, पर जट एडे जगाड़ी हुंदे है कि घर विच ही जहाज तैयार कर देण, ये नहीं तुहानू देखण नू मिलिया होना। छोटी उम्र विच ही मन विच आया कि हुण जहाज बनाउणा है, ते जहाज बनाउण दी ऐसी लगन लगी कि अज घर दे विच वर्कशाप बना ली, ते वर्कशाप दे विच दुनिया दे बेहतरीन जहाजां दे मॉडल तैयार कर दिते। चाहे लड़ाकू ते चाहे आम, हर एक जहाज उन्हां दी वर्कशाप दे विच पिया है। कल्ले मॉडल ही नहीं, मॉडल उड़दे भी है, ते उड़दे भी ऐसा है कि दूरों देखने वाले नूं तां भुलेखा पाउंदे है कि ते सचमुच दा जहाज ही उड़ रिहा। एक एक जहाज की कीमत लखां दे विच है, ते आ जिहड़ा जहाज तुसीं देख रहे हो ये एंटोनोव AN-225 है, जिहड़ा रूस ते यूक्रेन की जंग दे विच तबाह हो गया सी। तां हुण जहाजां वाले सरदार नूं ये जहाज बनाउण दा शौक किवें पिया, किवें एक छोटे जे पिंड दे विच अजिही वर्कशाप बना दित्ती कि विदेशों विदेशों तो लोग उत्थे जहाज देखण अते जहाज बनाउणा सिखण आउंदे आ। आओ करदे आ गलबात जहाजां वाले सरदार दे नाल। सत श्री अकाल जी, तुसीं जुड़े लोकवाई टीवी दे नाल, ते मैं तुहाडा दोस्त परमजीत। दोस्तों कहिंदे ने कि इंसान की करामात पत्थर नूं भी पूजण ला दिंदी है। इंसान जदों अपनी घाड़त घड़दा है तां उह पत्थर नूं भी मूहों बोलण ला दिंदा है, ते अज अजिहा ही शख्स साडे नाल मौजूद है जिहड़ा डम्मी जहाज बनाउंदा है। जहाज सिर्फ बनाउंदा ही नहीं, उहनां नूं रनवे भी करदा है, उहनां नूं आसमान विच उडाउंदा भी है। वो डम्मी उड़ती हुई तुसीं वेख के जज नहीं कर सकोगे कि यह डम्मी है जां ओरिजिनल है। मैं बाली गलबात नहीं करता, मैं बई दे नाल ही मिलाउणा। बई यादविंदर सिंह, बई सत श्री अकाल। सत श्री अकाल जी, स्वागत है तुहाडा साडे चैनल ते। हां जी, बहुत बहुत धन्यवाद जी। बई जी, ये जिहड़ी जहाज बनाउण वाली दी कहानी शुरू किवें होई? कहानी तां जी मैं तां पहलां भी बहुत वारी जिक्र कीता भी जिहड़ा कोई भी तुहाडा शौक है, वो शौक बचपन का ही हुंदा जिहड़ा तुहानू किसे मुकाम ते लैके जांदा जी। उवें मेरा भी बचपन का ही शौक सीगा, उड्डन का शौक सी बचपन दे विच भी, मैनू जी करदा हुंदा उड्डन नू जी करदा हुंदा। बस उत्थों हौली हौली मतलब एक समा मिलिया, एक बार बाहर जांदा इंग्लैंड दे विच 2007 दे विच जी, तां उत्थे इस तरह के जहाज उड़दे हुए देखे, क्योंकि गोरे जिहड़े लोक आ उह इहनू एरो मॉडलिंग कहिंदे आ आपां, जिवें तुसीं डम्मी शब्द वरतिआ इहनू एक्चुअली असीं एरो मॉडल कहिंदे आ जी। असल जहाज की यह कॉपी होंदे है जी, एरोप्लेन की कॉपी है। ओके, तो उत्थे मैं जो देखे तो वो जी बचपन की जो इच्छा सी, जो सुपना सी, वो दोबारा जाग पिया जी। और उतो फिर मेरी ये शुरुआत हो गई जी, सिर्फ देख के। हाँ जी, उस तो बाद फिर यही कुछ मैं पढ़ाई भी की, ऑनलाइन पढ़िया, मैं गूगल तो यूट्यूब तो सर्च किया जी। पहला छोटे साइज मैं जहाज बाहरों मंगवाए, चाइना तो, होंगकोंग तो। ओके, फिर हौली हौली दिमाग दे विच आया भी आपां, क्योंकि जिहड़े बाहरों जहाज आउंदे उत्ते उहनूं बहुत महंगे पैंदे आ, उहनूं कस्टम ड्यूटी पैंदी है, टैक्स पैंदा है, उह महंगे होणे करके फिर सोचा भी आपां क्यों ना आपां खुद आप ही तैयार करके देखीए। तां फिर हौली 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 मैं इह कोई अज तों कह सकदे हां तुसीं 10 साल पहलां भी इह जहाज मैं सब तों पहलां इक छोटा जिहा मॉडल तैयार कीता, उह किसे इंजीनियरिंग कॉलेजां दे कॉलेज दे बच्चिआं वास्ते बणाया सी मैं जी, और उह सक्सैसफुल रहा, कामयाब रहा, और वधिया उहने उडान भरी। बस उस तो बाद फिर हौली हौली जिहड़ा सफर सी मेरा इह हौली हौली, जिवें आपां पंजाबी च कहिंदे चल सो चल, वी इह पिछा भौंके नहीं मैं झाकिया, मगर मुड़ के नहीं देखिया। ते हुण जिहड़ा अज दी घड़ी जिहड़े तुसीं जिवें तुहानूं मैं उड़ान दिखाई है जहाज दी सुखोई दी, हुण असली दे वड्डे जहाजां नूं कॉपी करके उहनां नूं कॉपी करके मैं जहाज जिहड़े हैगे मैं बना रिहा जी। उहनां दीआं वड्डीआं फोटो कढ के उहनां दी मेजरमेंट करके असल जहाज की डिमेंशन सारी इंटरनेट तो लैके, भी असल जहाज का
ਕਿੰਨਾ ਸਾਈਜ਼ ਹੈ, ਕੀ ਵੇਟ ਹੈ, ਕੀ ਡਿਜ਼ਾਈਨ ਹੈ, ਉਹਨੂੰ ਇੰਨ ਬਿੰਨ ਕੋਸ਼ਿਸ਼ ਕਰਦਾ ਮੈਂ। 100% ਤਾਂ ਨਹੀਂ, ਪਰ ਮੈਂ ਕਹਿ ਸਕਦਾ ਵੀ 99% ਮੈਂ ਕੋਸ਼ਿਸ਼ ਮੇਰੀ ਕਾਮਯਾਬ ਹੁੰਦੀ ਹੈ। ਮੈਂ ਉਹ ਜਹਾਜ਼ਾਂ ਦੇ ਜਿਹੜੇ ਐਕਚੁਅਲ ਮਾਡਲ ਹੈ ਉਹ ਤਿਆਰ ਕਰ ਦਿੰਦਾ, ਔਰ ਉਹ ਵਰਕਿੰਗ 'ਚ ਹੈ, ਔਰ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਉੱਡਦੇ ਆ। ਬਈ ਇਹਨੂੰ ਸਰਚ ਕਰਨ ਦੇ ਲਈ ਜਿਵੇਂ ਇਹ ਜਹਾਜ਼ ਤੁਹਾਡਾ ਉੱਡ ਰਿਹਾ ਸੀ, ਹਾਂਜੀ ਜੀ, ਇਸੇ ਦੀ ਹੀ ਗੱਲ ਕਰਾਂ ਮੈਂ, ਸਰਚ ਕਰਨ ਦੇ ਲਈ ਸਿਰਫ ਸਰਚ 'ਤੇ ਕਿੰਨਾ ਸਮਾਂ ਇਨਵੈਸਟ ਹੋਇਆ? ਦੇਖੋ ਜੀ, ਤੁਸੀਂ ਜਿਹੜਾ ਹੁਣ ਤੱਕ ਦਾ ਸਫ਼ਰ ਹੈ ਕੋਈ ਤਕਰੀਬਨ 14 ਸਾਲ ਹੋ ਚੱਲੇ ਹੈ, ਅਤੇ ਹਰ ਰੋਜ਼ ਰਿਸਰਚ ਹੈ ਜੀ। ਮਤਲਬ ਇਹ ਨਹੀਂ ਆਪਾਂ ਕਹਿ ਸਕਦੇ ਵੀ ਕੋਈ 4 ਸਾਲ ਪਹਿਲਾਂ ਆਪਾਂ ਰਿਸਰਚ ਕੀਤੀ ਅਤੇ ਹੁਣ ਰੁਕ ਗਈ, ਇਹ ਨਹੀਂ ਹੈ, ਲਗਾਤਾਰ ਰਿਸਰਚ ਹੈ। ਅੱਜ ਵੀ ਇੱਕ ਸਾਡੇ ਬਹੁਤ ਵੱਡੇ ਇੱਕ ਏਅਰਕ੍ਰਾਫਟ ਅਸੀਂ ਤਿਆਰ ਕੀਤਾ ਜੀ, ਐਂਟੋਨੋਵ 225 ਉਹਦਾ ਨਾਂ ਹੈ। ਰਸ਼ੀਆ ਅਤੇ ਯੂਕਰੇਨ ਨੇ ਮਿਲ ਕੇ ਇੱਕ ਜਹਾਜ਼ ਬਣਾਇਆ ਸੀਗਾ, ਰਸ਼ੀਆ ਨੇ ਬਣਾਇਆ ਸੀ, ਦੁਨੀਆ ਦਾ ਸਭ ਤੋਂ ਵੱਡਾ ਕਾਰਗੋ ਪਲੇਨ ਉਹਨੂੰ ਕਿਹਾ ਜਾਂਦਾ, ਐਂਟੋਨੋਵ 225 ਉਹਦਾ ਨਾਂ ਹੈ ਜੀ। ਔਰ ਰੂਸ ਦੀ ਅਤੇ ਯੂਕਰੇਨ ਦੀ ਲੜਾਈ ਦੇ ਵਿੱਚ ਉਹ ਜਿਹੜਾ ਜਹਾਜ਼ ਹੈ ਉਹ ਰਸ਼ੀਅਨ ਨੇ ਉਹ ਤੋੜ ਕੇ ਤਹਿਸ ਨਹਿਸ ਕਰਤਾ, ਬਰਬਾਦ ਕਰਤਾ। ਉਸ ਜਹਾਜ਼ ਨੂੰ ਮੈਂ ਕਾਪੀ ਕਰਕੇ ਇੱਕ ਬਹੁਤ ਵੱਡਾ ਇੱਕ ਜਹਾਜ਼ ਬਣਾਇਆ ਮੈਂ, ਓਕੇ, ਔਰ ਉਹਦੇ ਵੀ ਤੁਹਾਨੂੰ ਮੈਂ ਸ਼ਾਟ ਦੇਊਂਗਾ, ਫੋਟੋਆਂ ਦੇਊਂਗਾ ਮੈਂ। ਉਹ ਇੱਕ ਜਿਵੇਂ ਅੱਜ ਦੀ ਘੜੀ ਇੱਕ ਸਾਡੀ ਬਹੁਤ ਵੱਡਾ ਅੱਜ ਇੱਕ ਇਮਤਿਹਾਨ ਸੀ ਸਾਡਾ, ਕਿਉਂਕਿ ਉਹਨੂੰ ਬਣਾਉਣ 'ਤੇ ਮੇਰਾ 1,00,000 ਰੁਪਇਆ ਇਨਵੈਸਟ ਹੋ ਗਿਆ, ਕਿਉਂਕਿ ਉਹਦੀ ਚਾਹੇ ਬੋਡੀ ਇਹਨਾਂ ਦੀ ਥਰਮੋਕੋਲ ਦੀ ਹੈ, ਬੋਡੀ ਸਸਤੀ ਬਣਦੀ ਹੈ, ਪਰ ਉਹ ਜਿਹੜਾ ਇਲੈਕਟ੍ਰੋਨਿਕ ਸਮਾਨ ਲੱਗਦਾ ਉਹ 'ਚ, ਬ੍ਰਸ਼ਲੈਸ ਮੋਟਰਾਂ, ਲਿਥੀਅਮ ਬੈਟਰੀਆਂ, ਰਿਸੀਵਰ, ਸਰਵੋ ਲੱਗਦੀਆਂ, ਬਹੁਤ ਸਮਾਨ ਵਿੱਚ ਜਿਹੜਾ ਫਿੱਟ ਹੁੰਦਾ, ਓਕੇ, ਉਹ ਕੋਸਟ ਕੋਈ ਰਲਾ ਮਿਲਾ ਕੇ ਉਹਦੀ 1,00,000 ਰੁਪਏ 'ਤੇ ਪਹੁੰਚ ਗਈ। ਔਰ ਸਾਨੂੰ ਉਸ ਚੀਜ਼ ਦਾ ਬੜਾ ਇੱਕ ਡਰ ਸੀਗਾ, ਬੇਟੇ ਨੂੰ ਅੱਜ ਮੈਂ ਸਪੈਸ਼ਲ ਕਿਹਾ ਵੀ ਤੂੰ ਕਾਲਜ ਤੋਂ ਤੈਨੂੰ ਛੁੱਟੀ ਹੈ ਸੰਡੇ, ਅੱਜ ਤੂੰ ਆਉਣਾ ਮੇਰੇ ਕੋਲ, ਆਪਾਂ ਉਹਦੀ ਅੱਜ ਟੈਸਟ ਫਲਾਇੰਗ ਕਰਨੀ ਹੈ। ਔਰ ਸਾਡੀ ਉਹ ਟੈਸਟ ਫਲਾਇੰਗ ਅੱਜ ਬਹੁਤ ਵਧੀਆ ਸਫਲ ਰਹੀ, ਕਾਮਯਾਬ ਹੋ ਗਈ। ਹਾਂ, ਮਤਲਬ ਇੱਕ ਹਰ ਰੋਜ਼ ਇੱਕ ਜਿਹੜਾ ਦਿਨ ਚੜ੍ਹਦਾ ਮੇਰੇ ਵਾਸਤੇ ਉਹ ਰਿਸਰਚ ਵਾਲਾ ਹੀ ਚੜ੍ਹਦਾ ਜੀ। ਅਤੇ ਇਹਦੇ ਉੱਤੇ ਹੁਣ ਜੇ ਉਹ ਸਫਲ ਹੋ ਗਿਆ, ਹੁਣ ਹੋ ਸਕਦਾ ਪਰਮਾਤਮਾ ਨੇ ਸ਼ਕਤੀ ਦਿੱਤੀ, ਆਪਾਂ ਉਸ ਤੋਂ ਹੋਰ ਵੱਡਾ ਇੱਕ ਸਟੈਪ ਪੌੜੀ ਦਾ ਆਪਾਂ ਅਗਲਾ ਪੌੜਾ ਚੜ੍ਹਾਂਗੇ ਜੀ। ਹਾਂਜੀ ਬਈ, 1,00,000 ਰੁਪਇਆ ਇਨਵੈਸਟਮੈਂਟ ਜਿਹੜੀ ਹੋਈ ਆ ਉਹ ਸਿਰਫ ਇਲੈਕਟ੍ਰੋਨਿਕ ਸਮਾਨ ਦੀ ਹੋਈ ਹੈ? ਬਿਲਕੁਲ ਜੀ, ਜਿਵੇਂ ਉਹ 'ਚ ਲਿਥੀਅਮ ਬੈਟਰੀਆਂ, ਦੋ ਜਿਹੜੀਆਂ ਬੈਟਰੀਆਂ, ਉਹ 'ਚ ਇੱਕ ਬੈਟਰੀ 16,000 mAh ਦੀ ਜਿਹੜੀ ਬੈਟਰੀ ਹੈ ਉਹਦਾ ਅੱਜ ਦਾ ਰੇਟ ਕੋਈ ਤਕਰੀਬਨ 29,000 ਰੁਪਇਆ ਇੱਕ ਬੈਟਰੀ ਦਾ, ਇੱਕ ਬੈਟਰੀ ਦਾ। ਹਾਂਜੀ, ਔਰ ਉਹ 'ਚ ਦੋ ਬੈਟਰੀਆਂ ਪੈਂਦੀਆਂ, ਓਕੇ, ਤਕਰੀਬਨ 60,000 ਦੇ ਆਸ ਪਾਸ ਪਹੁੰਚ ਗਈਆਂ। 4 ਉਹ 'ਚ ਬ੍ਰਸ਼ਲੈਸ ਮੋਟਰਾਂ ਲੱਗੀਆਂ ਜੀ, ਜਿਹੜੀਆਂ ਇੱਕ ਮੋਟਰ ਦੀ ਕੀਮਤ ਕੋਈ 7,500-8,000 ਰੁਪਇਆ। ਫਿਰ ਉਹਨਾਂ ਨੂੰ ਇਲੈਕਟ੍ਰੋਨਿਕ ਸਪੀਡ ਕੰਟਰੋਲਰ ਲੱਗਦੇ ਆ, ਉਹ ਵੀ 6,000 ਤੋਂ 7,000 ਤੋਂ ਘੱਟ ਨਹੀਂ ਹੈਗਾ, 4 ਉਹ ਲੱਗ ਗਏ। ਮਤਲਬ ਜੇ ਬਰੀਕੀ ਲਾਉਂਗੇ ਤਾਂ 1,00,000 ਤੋਂ ਕ੍ਰੋਸ ਹੋ ਜਾਊਗਾ ਇਹ। ਤੁਸੀਂ ਮੋਟਾ ਮੋਟਾ ਹਿਸਾਬ ਹਿਸਾਬ ਹੈ ਵੀ 1,00,000 ਰੁਪਏ ਤੋਂ ਉਹ ਪ੍ਰੋਜੈਕਟ ਮੇਰਾ ਪਾਰ ਹੋ ਗਿਆ। ਹੁਣ ਤੁਸੀਂ 1,00,000 ਰੁਪਏ ਦੀ ਇੱਕ ਮਸ਼ੀਨ ਬਣਾ ਕੇ ਹਵਾ ਦੇ ਵਿੱਚ ਉਹਨੂੰ ਉਡਾਉਣਾ ਹੈ ਔਰ ਸੇਫਲੀ ਉਹਨੂੰ ਉਤਾਰਨਾ ਹੈ ਬਿਨਾਂ ਟੁੱਟੇ ਤੋਂ ਜੀ, ਇਹ ਇੱਕ ਬਹੁਤ ਵੱਡਾ ਪ੍ਰੋਜੈਕਟ ਬਣ ਜਾਂਦਾ ਹੈ ਔਰ ਬਹੁਤ ਵੱਡੀ ਖੋਜ ਬਣ ਜਾਂਦੀ ਹੈ। ਡਰ ਸੀਗਾ ਮਨ ਵਿੱਚ? ਬਹੁਤ ਡਰ ਸੀਗਾ ਜੀ, ਬਹੁਤ ਉਹਦੀ, ਕਿਉਂਕਿ ਉਹਦਾ ਬੈਲੈਂਸਿੰਗ ਦਾ ਸਾਨੂੰ ਡਰ ਹੁੰਦਾ ਹੈ, ਸੀਜੀ ਪੁਆਇੰਟ ਜਿਹਨੂੰ ਸੈਂਟਰ ਆਫ ਗ੍ਰੈਵਿਟੀ ਕਿਹਾ ਜਾਂਦਾ ਹੈ, ਹਰ ਇੱਕ ਉੱਡਣ ਵਾਲੀ ਜਿਹੜੀ ਚੀਜ਼ ਆ ਉਹਦਾ ਇੱਕ ਸੈਂਟਰ ਪੁਆਇੰਟ ਕੱਢਿਆ ਜਾਂਦਾ ਹੈ, ਉਹ ਸੈਂਟਰ ਪੁਆਇੰਟ ਜਿੱਥੇ ਦਾ ਵਜ਼ਨ ਤੱਕੜੀ ਵਾਂਗੂ ਤੁਲੇ ਔਰ ਜਿਹੜੇ ਉਹਦੇ ਖੰਭ ਹੈ ਜਿਨ੍ਹਾਂ ਨੇ ਉਹਨੂੰ ਉਡਾਣ ਭਰਾਉਣੀ ਹੈ ਉਹਨਾਂ ਦਾ ਇੱਕ ਫਲਾਇੰਗ ਸੈਂਟਰ ਹੁੰਦਾ, ਉਹਨੂੰ ਅਸੀਂ ਫਲਾਇੰਗ ਸੈਂਟਰ ਕਿਹਾ ਜਾਂਦਾ, ਫਲਾਇੰਗ ਕੋਫੀਸ਼ੀਐਂਟ ਵੀ ਕਿਹਾ ਜਾਂਦਾ ਉਹਨੂੰ, ਫਲਾਇੰਗ ਕੋਫੀਸ਼ੀਐਂਟ ਅਤੇ ਤੁਹਾਡਾ ਜਹਾਜ਼ ਦਾ ਵੇਟ ਕੋਫੀਸ਼ੀਐਂਟ, ਉਹ ਦੋਨੇ ਇੱਕੋ ਜਗ੍ਹਾ ਜਿੰਨਾ ਚਿਰ ਇਕੱਠੇ ਨਹੀਂ ਹੋਣਗੇ ਤੁਹਾਡਾ ਜਹਾਜ਼ ਨਹੀਂ ਉੱਡੂਗਾ। ਓਕੇ, ਜੇ ਤੁਹਾਡਾ ਵੇਟ ਫਲਾਇੰਗ ਕੋਫੀਸ਼ੀਐਂਟ ਤੋਂ ਅੱਗੇ ਸ਼ਿਫਟ ਕਰ ਗਿਆ ਉਹਦਾ ਮੂੰਹ ਭਾਰਾ ਹੋ ਜਾਊਗਾ, ਤੁਹਾਡਾ ਵੇਟ ਫਲਾਇੰਗ ਕੋਫੀਸ਼ੀਐਂਟ ਤੋਂ ਪਿੱਛੇ ਸ਼ਿਫਟ ਕਰ ਗਿਆ ਤੁਹਾਡੀ ਟੇਲ ਭਾਰੀ ਹੋਜੂ, ਉਹ ਉੱਡਣ ਸਾਰ ਪਿੱਛੇ ਡਿੱਗੂਗਾ। ਓਕੇ, ਇਹ ਬਹੁਤ ਇਹ 'ਚ ਟੈਕਨੀਕਲੀ ਗੱਲਾਂ ਹੁੰਦੀਆਂ, ਬਹੁਤ ਕੈਲਕੂਲੇਸ਼ਨਾਂ ਕਰਨੀਆਂ ਪੈਂਦੀਆਂ ਸਾਨੂੰ। ਓਕੇ, ਉਹਦੀ ਜਿਹੜੀ ਬਿਨਾਂ ਉੱਡੇ ਤੋਂ ਜਹਾਜ਼ ਦੀ ਪਹਿਲਾਂ ਗਰਾਊਂਡ 'ਤੇ ਆਪਾਂ ਜੱਜਮੈਂਟ ਲਾਉਣੀ, ਉਹਦੀ ਸੈਂਟਰ ਆਫ ਗ੍ਰੈਵਿਟੀ ਪਹਿਲਾਂ ਕੱਢਣੀ, ਉਹਦਾ ਬੈਲੈਂਸ ਕੱਢਣਾ ਵੀ ਇਹਦਾ ਹਵਾ ਜਾ ਕੇ ਇਹਦਾ ਕੀ ਬਿਹੇਵੀਅਰ ਆਊਗਾ ਜੀ। ਔਰ ਅਸੀਂ ਸਾਡੀ ਸਾਨੂੰ ਹੈਰਾਨੀ ਹੋਈ ਵੀ ਜਿੰਨੀਆਂ ਅਸੀਂ ਕੈਲਕੂਲੇਸ਼ਨਾਂ ਕੀਤੀਆਂ ਇਹਨਾਂ ਨੇ, ਬੱਚਿਆਂ ਨੇ, ਇਹ ਛੋਟਾ ਬੇਟਾ ਮੇਰਾ ਇਹਨੇ ਔਰ ਵੱਡੇ ਬੇਟੇ ਨੇ, ਇਹਨਾਂ ਨੇ ਬਹੁਤ ਹੈਲਪ ਕੀਤੀ, ਜੋ ਅਸੀਂ ਕੈਲਕੂਲੇਸ਼ਨਸ ਕੀਤੀਆਂ ਸੀ ਔਰ ਸਾਡਾ ਉਹ 99% ਸਾਡੀਆਂ ਕੈਲਕੂਲੇਸ਼ਨਾਂ ਉਹ ਸਹੀ ਹੋਊਗਾ। ਓਕੇ, ਔਰ ਜਹਾਜ਼ ਸਾਡਾ ਉੱਡਣ ਸਾਰ ਬੜਾ ਬੈਲੈਂਸ ਤਰੀਕੇ ਨਾਲ ਉਹ ਉੱਡਿਆ ਔਰ 3-4 ਚੱਕਰ ਲਾ ਕੇ ਆਰਾਮ ਨਾਲ ਅਸੀਂ ਉਹਨੂੰ ਲੈਂਡ ਕਰਵਾਤਾ ਜੀ। ਹਾਂਜੀ, ਅਤੇ ਬੱਚਿਆਂ ਨੂੰ ਵੀ ਬਾਈ ਤੁਸੀਂ ਆਪਦੇ ਨਾਲ ਹੀ ਲਾ ਲਿਆ ਹੈ ਨਾ ਕੰਮ ਕਰ, ਜਦੋਂ ਪਹਿਲਾ ਜਹਾਜ਼ ਬਣਾਉਣਾ ਸ਼ੁਰੂ ਕੀਤਾ ਸੀ ਉਦੋਂ ਮਿਸੇਜ ਦਾ ਕੀ ਰਿਐਕਸ਼ਨ ਸੀ? ਦੇਖੋ ਜੀ, ਪਹਿਲੇ ਜਹਾਜ਼ ਵੇਲੇ ਰਿਐਕਸ਼ਨ ਜਿਹੜਾ ਸੀ ਮਿਸੇਜ ਦਾ ਲਾ ਲਓ ਜਾਂ ਘਰਦਿਆਂ ਦਾ ਜਾਂ, ਇਹ ਤਾਂ ਛੋਟੇ ਸੀਗੇ ਉਦੋਂ, ਬਹੁਤ ਕੁਛ ਆਂਢ ਗੁਆਂਢ ਦੇ ਲੋਕ, ਪਿੰਡ ਦੇ ਲੋਕ ਉਹ ਕਹਿੰਦੇ ਸੀ ਵੀ ਇਹਨੂੰ ਸਰਦਾਰ ਨੂੰ ਕੀ ਹੋ ਗਿਆ, ਖਿਡੌਣੇ ਉਡਾਉਣ ਲੱਗ ਗਿਆ, ਜਵਾਕਾਂ ਦੇ ਖਿਡੌਣਿਆਂ ਨਾਲ ਖੇਡਣ ਲੱਗ ਗਿਆ। ਮੈਨੂੰ ਵੀ ਇੱਕ ਵਾਰ ਮਹਿਸੂਸ ਹੋਇਆ ਵੀ ਯਾਰ ਇਹ ਵਾਕਈ ਵੀ, ਕਿਉਂਕਿ ਛੋਟੇ ਮਾਡਲ ਸੀ ਮੇਰੇ ਕੋਲ ਪਹਿਲਾਂ ਜਵਾਕਾਂ ਵਾਲੇ ਕੰਮ, ਵਾਕਈ ਵੀ ਮੈਂ ਜਵਾਕਾਂ ਵਾਲੇ ਕੰਮਾਂ 'ਚ ਪੈ ਗਿਆ ਆਪਦਾ, ਕਿਉਂਕਿ ਖੇਤੀ ਦਾ ਕੰਮ ਸਾਡਾ ਪ੍ਰੋਜੈਕਟ ਨਾਲ ਕਾਫੀ ਵੱਡਾ।
ਨਾਲ ਅੜਤ ਦਾ ਵੀ ਮੈਂ ਕੰਮ ਕਰਦਾ ਔਰ ਮੈਨੂੰ ਲੱਗਿਆ ਵੀ ਮੈਂ ਕਿਤੇ ਨਾ ਕਿਤੇ ਲਾਈਨ ਤੋਂ ਭਟਕ ਗਿਆ ਵੀ ਇਹ ਗਲਤ ਲਾਈਨ ਮੈਂ ਫੜ ਲਈ ਵੀ ਠੀਕ ਆ ਬਚਪਨ ਦੇ ਜਿਹੜੇ ਸੁਪਨੇ ਹੁੰਦੇ ਉਹ ਗੱਲ ਹੁੰਦੀ ਆ ਹਰ ਇੱਕ ਦਾ ਹੁੰਦਾ ਹਾਂਜੀ ਔਰ ਫਿਰ ਉਹ ਪਰ ਜਦੋਂ ਤੁਸੀਂ ਸਟੈਪ ਬਾਈ ਸਟੈਪ ਪੌੜੀ ਚੜ੍ਹਦੇ ਜਾਂਦੇ ਆ ਜਹਾਜ਼ ਵੱਡੇ ਹੁੰਦੇ ਗਏ ਥੋੜ੍ਹੀ ਸਮਾਜ ਦੇ ਵਿੱਚ ਸੋਸ਼ਲ ਏਰੀਆ ਆਪਣਾ ਵੱਧਦਾ ਗਿਆ ਸਕੂਲਾਂ ਕਾਲਜਾਂ ਦੇ ਵਿੱਚ ਮੈਨੂੰ ਹੌਲੀ ਹੌਲੀ ਸੱਦਣ ਲੱਗ ਗਏ ਸਾਡੇ ਬੱਚਿਆਂ ਨੂੰ ਸਿਖਾਓ ਇਹਦਾ ਪ੍ਰੋਜੈਕਟ ਦਿਖਾਓ ਕਿਵੇਂ ਚੱਲਦਾ ਹੈ ਕੀ ਫਲਾਇੰਗ ਥਿਊਰੀ ਹੈ ਫਿਰ ਮੇਰਾ ਵੀ ਹੌਸਲਾ ਵੱਧ ਗਿਆ ਔਰ ਖਾਸ ਕਰਕੇ ਜਿਹੜੇ ਰੱਬ ਵਰਗੇ ਆਪਣੇ ਸਰੋਤੇ ਹੈ ਉਹ ਚਾਹੇ ਮੇਰਾ ਆਪਦਾ ਚੈਨਲ ਹੈ ਤੁਹਾਡਾ ਚੈਨਲ ਹੈ ਜਾਂ ਹੋਰ ਅਨੇਕਾਂ ਹੀ ਵੀਰ ਤੁਹਾਡੇ ਵਰਗੇ ਵੀਡੀਓ ਬਣਾ ਕੇ ਲਿਆਉਂਦੇ ਆ ਜੀ ਉਹ ਜਿਹੜੇ ਸਰੋਤਿਆਂ ਦੀ ਹੱਲਾਸ਼ੇਰੀ ਹੈ ਉਹ ਰੱਬ ਦਾ ਹੀ ਰੂਪ ਹੈ ਸੰਗਤ ਦਾ ਰੂਪ ਹੈ ਸੰਗਤ ਰੱਬ ਦਾ ਰੂਪ ਹੈ ਉਹਨਾਂ ਦੀ ਜਿਹੜੀ ਹੱਲਾਸ਼ੇਰੀ ਹੈ ਭਾਵੇਂ ਉਹ 'ਚ ਕੁਝ ਕੁ ਨੈਗੇਟਿਵ ਵੀ ਕਈ ਬੰਦਿਆਂ ਦੇ ਰਿਵਿਊ ਹੁੰਦੇ ਆ ਕਈ ਬੰਦੇ ਨੈਗੇਟਿਵ ਗੱਲਾਂ ਵੀ ਕਰਦੇ ਆ ਪਰ ਉਹ ਨੈਗੇਟਿਵ ਗੱਲਾਂ ਤੁਹਾਡੀਆਂ 1% ਤੋਂ ਵੀ ਘੱਟ ਹੁੰਦੇ ਔਰ ਤੁਹਾਨੂੰ ਸਲਾਹਣ ਵਾਲੇ ਜਿਹੜੇ ਵੀਰ ਭਰਾ ਉਹ ਬਹੁਤ ਜ਼ਿਆਦਾ ਹੁੰਦੇ ਆ ਬਿਲਕੁਲ ਔਰ ਉਹ ਇੰਨਾ ਕੁ ਹੌਸਲਾ ਮਿਲਦਾ ਫਿਰ ਉਹ ਹੌਸਲੇ ਦੇ ਸਿਰ 'ਤੇ ਮੈਂ ਹੌਲੀ ਹੌਲੀ ਜੋ ਜਿਹੜਾ ਆਹ ਲੈਵਲ ਹੈ ਹੁਣ ਤੁਹਾਡੇ ਸਾਹਮਣੇ ਆਪਾਂ ਇੱਥੇ ਪਹੁੰਚ ਗਏ ਬਈ ਮੈਂ ਜੇ ਆ ਜਾਓ ਮਾੜਾ ਇੱਧਰ ਨੂੰ ਜੇ ਮੈਂ ਇਹ ਜਹਾਜ਼ ਦੀ ਗੱਲ ਕਰਾਂ ਥੋੜ੍ਹੀ ਬਹੁਤੀ ਸਾਨੂੰ ਵੀ ਨੌਲੇਜ ਦੇ ਦਿਓ ਵੀ ਆਹ ਚੀਜ਼ ਇਹ ਹੁੰਦੀ ਹੈ ਇਹਦੇ ਵਿੱਚ ਆਹ ਚੀਜ਼ ਵਰਤੀ ਗਈ ਹੈ ਬਿਲਕੁਲ ਜੀ ਬਿਲਕੁਲ ਦੇਖੋ ਇਹ 'ਚ ਰਿਮੋਟ ਚੱਕੋ ਬੇਟਾ ਉੱਥੋਂ ਇਹਦੇ ਵੇਖੋ ਜੀ ਮੇਨ ਇਹ ਸੁਖੋਈ ਫਾਈਟਰ ਜਹਾਜ਼ ਆ ਜਿਹੜਾ ਜੀ ਦੁਨੀਆਂ ਦੇ ਵਿੱਚ ਇਹ ਜਹਾਜ਼ ਹਰਮਨ ਪਿਆਰਾ ਜਹਾਜ਼ ਆ ਸੁਖੋਈ ਫਾਈਟਰ ਜੀ ਬਹੁਤ ਸਾਰੇ ਮੁਲਕਾਂ ਕੋਲ ਇਹ ਜਹਾਜ਼ ਹੈਗਾ ਆਪਾਂ ਉਹਨੂੰ ਅਸਲ ਜਹਾਜ਼ ਨੂੰ ਛੋਟਾ ਕਰਕੇ ਸਕੇਲ ਡਾਊਨ ਕਰਕੇ ਆਪਾਂ ਉਹਦਾ ਇੱਕ ਐਰੋ ਮਾਡਲ ਰੂਪ ਬਣਾਇਆ ਔਰ ਇਹ ਮੈਨੂੰ ਨਹੀਂ ਹੁਣੇ ਲੱਗਦਾ ਪਰ ਜਦੋਂ ਕੋਈ ਮਾਹਰ ਬੰਦਾ ਆ ਕੇ ਇਹਨੂੰ ਦੇਖਦਾ ਹੈ ਜਿਹਨੂੰ ਪਰਖ ਹੈ ਉਹ ਮੈਨੂੰ ਆ ਕੇ ਕਹਿ ਦਿੰਦੇ ਆ ਇੱਥੇ ਮੇਰੇ ਕੋਲ ਆਫਿਸਰ ਆਉਂਦੇ ਰਹਿੰਦੇ ਆ ਕੋਈ ਹੋਰ ਡਿਫੈਂਸ ਦੇ ਬੰਦੇ ਆਉਂਦੇ ਰਹਿੰਦੇ ਉਹ ਕਹਿੰਦੇ ਸਰਦਾਰ ਜੀ ਇਹ ਐਕਚੁਅਲ ਸੁਖੋਈ ਆਰਡਰ ਹੈ ਓਕੇ ਮਤਲਬ ਇੰਨੀ ਕਿਹਦੀ ਜਿਹੜੀ ਸਕੇਲਿੰਗ ਪ੍ਰੋਪਰ ਹੋ ਚੁੱਕੀ ਹੈ ਤਾਂ ਇਹਦੇ ਵਿੱਚ ਕੀ ਹੈ ਵੀ ਇੱਕ ਮੇਨ ਇਹ ਚ ਮੋਟਰ ਹੁੰਦੀ ਹੈ ਵੱਡੀ ਜੀ ਇਹ ਮੋਟਰ ਘੁਮਾ ਕੇ ਦਿਖਾਓ ਜੀ ਕਲੋਜ਼ ਕਰਕੇ ਦਿਖਾ ਦਿਓ ਇਹ ਦੇਖੋ ਇਹ ਮੋਟਰ ਬਸ ਇਹ ਦੇਖੋ ਇਹ ਮੋਟਰ ਹੈ ਇਹ ਜਦੋਂ ਮੋਟਰ ਹਾਈ ਸਪੀਡ ਤੇ ਘੁੰਮਦੀ ਹੈ ਇਹਦੇ ਮੂਹਰੇ 19 ਇੰਚ ਦਾ ਪੱਖਾ ਲੱਗਿਆ ਹੋਇਆ ਪ੍ਰੋਪੈਲਰ ਜਿਹਨੂੰ ਕਿਹਾ ਜਾਂਦਾ ਜੀ ਜਦੋਂ ਇਹ ਮੋਟਰ ਆਪਦੀ ਪੂਰੀ ਫੁੱਲ ਸਪੀਡ ਤੇ ਹੋ ਜਾਂਦੀ ਹੈ ਤਾਂ ਪ੍ਰੋਪੈਲਰ ਪਿੱਛੇ ਨੂੰ ਹਵਾ ਦਾ ਪ੍ਰੈਸ਼ਰ ਮਾਰਦਾ ਹੈ ਇਹਨੂੰ ਅੱਗੇ ਵੱਲ ਧੱਕਾ ਇਹਨੂੰ ਅੱਗੇ ਨੂੰ ਧੱਕਾ ਮਾਰਦਾ ਕਿਉਂਕਿ ਆਪਾਂ ਸਾਰਿਆਂ ਨੇ ਸਾਇੰਸ 'ਚ ਪੜ੍ਹਿਆ ਨਿਊਟਨ ਦੇ ਲਾਅ ਪੜ੍ਹੇ ਆਪਾਂ ਕਿਤੇ ਨਾ ਕਿਤੇ ਨਿਊਟਨ ਦਾ ਤੀਜਾ ਲਾਅ ਇਹ ਸੀਗਾ ਉਹ ਕਹਿੰਦਾ ਐਕਸ਼ਨ ਐਂਡ ਡਾਇਰੈਕਸ਼ਨ ਇਕੁਅਲ ਐਂਡ ਆਪੋਜ਼ਿਟ ਜੀ ਐਕਸ਼ਨ ਕੀ ਹੋਇਆ ਮੋਟਰ ਨੇ ਹਵਾ ਦਾ ਪ੍ਰੈਸ਼ਰ ਪਿੱਛੇ ਨੂੰ ਕੱਢਿਆ ਰੈਕਸ਼ਨ ਕੀ ਹੋਇਆ ਉਸੇ ਹਵਾ ਦਾ ਦਬਾਅ ਜਿਹੜਾ ਪ੍ਰੋਪੈਲਰ ਤੇ ਪਿਆ ਉਹਨੇ ਜਹਾਜ਼ ਨੂੰ ਪ੍ਰੋਪੈਲਰ ਨੂੰ ਅੱਗੇ ਨੂੰ ਧੱਕਾ ਮਾਰਿਆ ਜੀ ਤਾਂ ਫਿਰ ਆਪਾਂ ਜੋ ਫੁੱਲ ਰੇਸ ਕਰ ਦਿੰਦੇ ਫਿਰ ਜਹਾਜ਼ ਗਰਾਊਂਡ ਦੇ ਉੱਤੇ ਉਹ ਦੌੜਦਾ ਹੈ ਤਾਂ ਜਿਹੜੇ ਇਹਦੇ ਖੰਭ ਹੈ ਇਹ ਹਵਾ ਨੂੰ ਚੀਰਦੇ ਆ ਜੀ ਇੱਕ ਹਵਾ ਦੇ ਉੱਤੇ ਚੜ੍ਹਦੀ ਹੈ ਇੱਕ ਥੱਲੇ ਚਲੀ ਜਾਂਦੀ ਹੈ ਹਵਾ ਨੂੰ ਉਹ ਪਾੜਦਾ ਹੈ ਤਾਂ ਜਦੋਂ ਇਹ ਖੰਭ ਹਵਾ ਨੂੰ ਪਾੜਦਾ ਤਾਂ ਜੋ ਹਲਕਾ ਜਿਹਾ ਤਾਂ ਪਿੱਛੋਂ ਆਪਾਂ ਐਲੀਵੇਟਰ ਅਪ ਕਰਦੇ ਹਾਂ ਐਲੀਵੇਟਰ ਅਪ ਕਰੋ ਤਾਂ ਇਹ ਐਲੀਵੇਟਰ ਨੂੰ ਆਪਾਂ ਟੇਲ ਸੈਕਸ਼ਨ ਐਲੀਵੇਟਰ ਜੋ ਅਪ ਜਾਂਦਾ ਹੈ ਤਾਂ ਇਹ ਜਿਹੜੀ ਹਵਾ ਜਾ ਰਹੀ ਉੱਪਰ ਚੜ੍ਹਦੀ ਹੈ ਜਦੋਂ ਕਿਉਂਕਿ ਉੱਪਰ ਨੂੰ ਬੈਂਡ ਹੋ ਗਿਆ ਹਵਾ ਦਾ ਪ੍ਰੈਸ਼ਰ ਉੱਪਰ ਪਊਗਾ ਤਾਂ ਜਹਾਜ਼ ਦੀ ਸਾਰੇ ਦਾ ਅੱਗੋਂ ਉੱਪਰ ਨੂੰ ਚੱਕੂਗੀ ਟੇਲ ਤਾਂ ਜਦੋਂ ਟੇਲ ਉੱਪਰ ਨੂੰ ਚੱਕੂਗੀ ਤਾਂ ਟੋਟਲ ਜਹਾਜ਼ ਦਾ ਜਿਹੜਾ ਐਂਗਲ ਹੈ ਉਹ ਹਵਾ ਦੇ ਨਾਲ ਐਂਗਲ ਵੱਧ ਜੂਗਾ ਜੀ ਜਦੋਂ ਐਂਗਲ ਵੱਧ ਗਿਆ ਤਾਂ ਥੱਲੇ ਹਵਾ ਦਾ ਪ੍ਰੈਸ਼ਰ ਉਹਦੇ ਵੱਧ ਜੂਗਾ ਉੱਤੇ ਹਵਾ ਦਾ ਪ੍ਰੈਸ਼ਰ ਘੱਟ ਜੂਗਾ ਉਹ ਜਹਾਜ਼ ਤੁਹਾਡਾ ਹਵਾ ਦੇ ਉੱਪਰ ਚੜ੍ਹਨਾ ਸ਼ੁਰੂ ਹੋ ਜੂਗਾ ਓਕੇ ਇਹਦੀ ਜਹਾਜ਼ ਦੀ ਹਵਾ ਦੇ ਵਿੱਚ ਅਕਸਰ ਹੀ ਕੁਐਸਚਨ ਹੁੰਦਾ ਹਰੇਕ ਦਾ ਵੀ ਹਵਾ ਦੇ ਵਿੱਚ ਉੱਡ ਕਿਵੇਂ ਪੈਂਦਾ ਇਸੇ ਤਰ੍ਹਾਂ ਹੀ ਲੈਫਟ ਤੇ ਰਾਈਟ ਟਰਨ ਹੈ ਦੇਖੋ ਜੇ ਖੱਬੇ ਸੱਜੇ ਕਿਵੇਂ ਮੁੜਦਾ ਉੱਪਰ ਜਾ ਕੇ ਇਹਨੂੰ ਕਹਿੰਦੇ ਐਲਰੋਨਸ ਕਹਿੰਦੇ ਅਸੀਂ ਐਲਰੋਨਸ ਕੰਟਰੋਲ ਹੁੰਦੇ ਆ ਇਹ ਐਲਰੋਨਸ ਕੰਟਰੋਲ ਹੈ ਜਦੋਂ ਆਪਾਂ ਲੈਫਟ ਟਰਨ ਦੇਣੀ ਹੈ ਲੈਫਟ ਐਲਰੋਨ ਅਪ ਚਲਾ ਜਾਊਗਾ ਕਰ ਦਿਓ ਲੈਫਟ ਕਰੋ ਕੋਈ ਨਹੀਂ ਇਹ ਲੈਫਟ ਐਲਰੋਨ ਅਪ ਚਲਾ ਜਾਊਗਾ ਰਾਈਟ ਥੱਲੇ ਚਲਾ ਗਿਆ ਇਹ ਨਾਲ ਖੱਬੇ ਪਾਸੇ ਟਰਨ ਆਊਗੀ ਔਰ ਇਸੇ ਤਰ੍ਹਾਂ ਜੋ ਆਪਾਂ ਰਾਈਟ ਟਰਨ ਦੇਵਾਂਗੇ ਰਾਈਟ ਟਰਨ ਵੇਲੇ ਰਾਈਟ ਐਲਰੋਨ ਅਪ ਚਲਾ ਜਾਊਗਾ ਲੈਫਟ ਐਲਰੋਨ ਨੀਚੇ ਆਜੂਗਾ ਥੱਲੇ ਆਜੂਗਾ ਤਾਂ ਇਹ ਹਵਾ ਅਸਲ ਹਵਾ ਦੀ ਕਟਿੰਗ ਹੈ ਇਹਨਾਂ ਨੇ ਆਪੋਜ਼ਿਟ ਚੱਲਣਾ ਹੈ ਇੱਕ ਨੇ ਹਵਾ ਥੱਲੇ ਨੂੰ ਕਟਿੰਗ ਕਰਨੀ ਦੂਜੇ ਨੇ ਉੱਪਰ ਨੂੰ ਕਟਿੰਗ ਕਰਨੀ ਆ ਤਾਂ ਜੇ ਰਾਈਟ ਉੱਪਰ ਚਲਾ ਗਿਆ ਲੈਫਟ ਥੱਲੇ ਚਲਾ ਗਿਆ ਤਾਂ ਰਾਈਟ ਟਰਨ ਆਊਗੀ ਜੇ ਲੈਫਟ ਐਲਰੋਨ ਉੱਪਰ ਆ ਗਿਆ ਰਾਈਟ ਥੱਲੇ ਚਲਾ ਗਿਆ ਤਾਂ ਤੁਹਾਨੂੰ ਲੈਫਟ ਟਰਨ ਆਊਗੀ ਓਕੇ ਔਰ ਇਹ ਰਾਈਟ ਤੇ ਲੈਫਟ ਟਰਨ ਆ ਜਿਹੜੀ ਉਹ ਤੁਸੀਂ ਇਹ ਮੰਨ ਕੇ ਚੱਲਣਾ ਤੁਸੀਂ ਜਹਾਜ਼ ਦੇ ਵਿੱਚ ਬੈਠ ਕੇ ਉਡਾ ਰਹੇ ਹੋ ਇਹਨੂੰ ਓਕੇ ਤੁਹਾਡਾ ਖੱਬਾ ਜਿਹੜਾ ਉਹ ਹਰ ਵਕਤ ਉਹੀ ਖੱਬਾ ਮੰਨਿਆ ਜਾਊਗਾ ਜੀ ਚਾਹੇ ਜਹਾਜ਼ ਤੁਹਾਡੇ ਤੋਂ ਦੂਰ ਜਾ ਰਿਹਾ ਚਾਹੇ ਤੁਹਾਡੇ ਵੱਲ ਆ ਰਿਹਾ ਮਤਲਬ ਉਹ ਜਿਹੜੀ ਲੈਫਟ ਤੇ ਰਾਈਟ ਆ ਉਹ ਤੁਸੀਂ ਕਨਫਿਊਜ਼ ਨਹੀਂ ਹੋਣਾ ਇਹ ਚ ਓਕੇ ਮਤਲਬ ਜੇ ਆ ਰਿਹਾ ਆਪਣੇ ਕੋਲ ਤਾਂ ਇਹਦਾ ਖੱਬਾ ਹੀ ਮੰਨਿਆ ਜਾਊਗਾ ਨਾ ਕਿ ਉਹ ਮੰਨਿਆ ਜਾਊਗਾ ਹਾਂ ਮਤਲਬ ਇਹ ਜਦੋਂ ਫਲਾਇੰਗ ਸਿੱਖਦੇ ਆ ਬੱਚੇ ਉਹਦੇ 'ਚ ਇਹ ਚੀਜ਼ ਖਾਸ ਸਿਖਾਈ ਜਾਂਦੀ ਹੈ ਜੀ ਫਿਰ ਇਸ ਤੋਂ ਇਲਾਵਾ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਾਂ ਥੱਲੇ ਲੀਥੀਅਮ ਬੈਟਰੀ ਲੱਗੀ ਹੋਈ ਹੈ ਜੀ ਇਹ ਹੈ ਜੀ 22 ਵੋਲਟ ਦੀ ਲੀਥੀਅਮ ਬੈਟਰੀ ਹੈ ਇਹ ਲੀਥੀਅਮ ਬੈਟਰੀਆਂ ਅਕਸਰ ਹੀ ਅੱਜ ਕੱਲ੍ਹ ਆਪਣੇ ਫੋਨਾਂ ਦੇ ਵਿੱਚ ਆਪਣੇ ਮੋਬਾਈਲਾਂ ਦੇ ਵਿੱਚ ਪਾਵਰ ਬੈਂਕਾਂ 'ਚ ਖਿਡੌਣਿਆਂ ਦੇ ਵਿੱਚ ਲੀਥੀਅਮ ਬੈਟਰੀਆਂ ਆ ਰਹੀਆਂ
ਲੈਪਟਾਪ ਦੇ ਵਿੱਚ ਵੀ ਲਿਥੀਅਮ ਬੈਟਰੀ ਆ ਰਹੀ ਹੈ, ਉਹ ਲਿਥੀਅਮ ਆਇਨ ਹੁੰਦੀ ਹੈ ਜਾਂ ਲਿਥੀਅਮ ਫੈਰਟ ਹੁੰਦੀ ਹੈ ਜਾਂ ਨਿਕਲ ਕੈਡਮੀਅਮ ਹੁੰਦੀ ਹੈ, ਇਹ ਲਿਥੀਅਮ ਆਇਨ ਬੈਟਰੀ ਨੂੰ ਕਹਿੰਦੇ ਆ, ਸੋਰੀ ਲਿਥੀਅਮ ਪੋਲੀਮਰ ਲਾਈਪੋ ਜਿਹਨੂੰ ਕਹਿੰਦੇ ਆ, ਇਹ ਲਿਥੀਅਮ ਪੋਲੀਮਰ ਹੈ। ਇਹ ਬੈਟਰੀ ਦਾ ਵੇਟ ਘੱਟ ਹੁੰਦਾ, ਇਹਦੀ ਪਾਵਰ ਬਹੁਤ ਜ਼ਿਆਦਾ ਹੁੰਦੀ ਹੈ ਜੀ। ਇਹ 22 ਵੋਲਟ ਦੀ ਬੈਟਰੀ ਹੈ, ਇਹ ਮੋਟਰ ਨੂੰ ਇਹ 12,000 ਚੱਕਰ ਇੱਕ ਮਿੰਟ ਦਾ ਫੁੱਲ ਥਰੋਟਲ 'ਤੇ ਓਕੇ ਇਹ ਦੇ ਦਿੰਦੀ ਹੈ। ਫਿਰ ਇਹ 'ਚ ਇੱਕ ਲੱਗਦਾ ਜੀ ਇਲੈਕਟ੍ਰੋਨਿਕ ਸਪੀਡ ਕੰਟਰੋਲਰ ਜਿਹਨੂੰ ਕਹਿੰਦੇ, 150 ਐਂਪੀਅਰ ਦੇ 'ਚ ਉਹ ਲੱਗਿਆ ਹੋਇਆ ਜਿਹੜਾ ਮੋਟਰ ਦੀ ਸਪੀਡ ਕੰਟਰੋਲ ਕਰਦਾ ਹੈ। ਓਕੇ, ਇਸ ਤੋਂ ਇਲਾਵਾ ਸਰਵੋ ਲੱਗਦੀਆਂ, ਦੇਖੋ ਆਹ ਲੱਗੀ ਹੋਈ ਹੈ, ਇੱਕ ਉੱਧਰ ਲੱਗੀ ਹੋਈ ਹੈ ਉੱਪਰ, ਜੋ ਕੰਟਰੋਲ ਨੂੰ ਸਾਰੀਆਂ ਮੋੜ ਦਿੰਦੀਆਂ ਖੱਬੇ ਸੱਜੇ ਨੂੰ ਜੀ। ਔਰ ਇੱਕ ਇਹ 'ਚ ਆਪਾਂ ਲਾਈਟਿੰਗ ਵਾਸਤੇ ਅਲੱਗ ਤੋਂ ਨਿੱਕੀ ਬੈਟਰੀ ਲਾਈ ਹੋਈ ਹੈ, 11 ਵੋਲਟ ਦੀ ਉਹ ਲਾਈਟਾਂ ਇਹਦੀਆਂ ਜਗ ਰਹੀਆਂ। ਅਤੇ ਇਸ ਤਰ੍ਹਾਂ ਸਾਰਾ ਜੋ ਆਹ ਦਾ ਰਿਸੀਵਰ ਹੈ ਜੋ ਸਿਗਨਲ ਲੈਂਦਾ ਆਪਣੇ ਰਿਮੋਟ ਤੋਂ, ਰਿਮੋਟ ਸਿਗਨਲ। ਹਾਂਜੀ ਹਾਂਜੀ ਹਾਂਜੀ। ਅਤੇ ਜੇ ਬੈਟਰੀ ਦੀ ਗੱਲ ਕਰੀਏ ਤਾਂ ਚਾਰਜਿੰਗ ਕਿਵੇਂ ਕਰਦੇ ਹੋ ਅਤੇ ਕਿੰਨਾ ਸਮਾਂ ਕੱਢਦੀ ਹੈ ਇਹ? ਦੇਖੋ ਜੀ, ਇਹ ਜਿਹੜੀ ਲਿਥੀਅਮ ਬੈਟਰੀ ਹੈ ਇਹਦੀ ਲਾਈਫ ਆ ਜਿਹੜੀ, ਇਹ ਆਪਾਂ ਕਹਿ ਸਕਦੇ ਵੀ ਆਪਾਂ ਨੂੰ 800 ਵਾਰ ਜਾਂ 900 ਵਾਰ, ਕੰਪਨੀ ਤਾਂ 1000 ਵਾਰ ਕਹਿੰਦੀ ਹੈ ਜੀ, 1000 ਵਾਰ ਤੁਸੀਂ ਇਹਨੂੰ ਡਾਊਨ ਕਰ ਸਕਦੇ ਹਾਂ, ਤੁਸੀਂ ਇਹਨੂੰ ਦੁਬਾਰਾ ਚਾਰਜ ਕਰ ਸਕਦੇ ਹਾਂ ਜੀ। ਮਤਲਬ ਤੁਸੀਂ ਜੇ ਬੈਟਰੀ ਨੂੰ 3 ਸਾਲ ਲਗਾਤਾਰ ਵਰਤੋਂ, ਹਰ ਰੋਜ਼ ਵਰਤੋਂ, ਔਰ ਇਹ 3 ਸਾਲ ਤੱਕ ਕਦੇ ਨਹੀਂ ਜਾਂਦੀ, ਕਦੇ ਨਹੀਂ ਜਾਂਦੀ, ਇਹਦੀ ਇੰਨੀ ਲਾਈਫ ਹੈ। ਜਿਵੇਂ ਆਪਾਂ ਆਪਣੇ ਜੀਪਾਂ ਕਾਰਾਂ ਟਰੈਕਟਰਾਂ ਦੀਆਂ ਬੈਟਰੀਆਂ, ਉਹ ਵੀ ਤਕਰੀਬਨ 3 ਸਾਲ 3.5-4 ਸਾਲ ਤੱਕ ਕੱਢ ਜਾਂਦੀਆਂ ਜੀ। ਉਸੇ ਤਰ੍ਹਾਂ ਹੀ ਇਹ ਲਿਥੀਅਮ ਬੈਟਰੀ ਦੀ ਜਿਹੜੀ ਲਾਈਫ ਹੈ, ਬਸ ਇਹਦਾ ਧਿਆਨ ਇਹ ਰੱਖਣਾ ਪੈਂਦਾ ਵੀ ਜਦੋਂ ਇਹ ਡਾਊਨ ਹੁੰਦੀ ਹੈ ਤਾਂ ਇਹਨੂੰ ਬਹੁਤ ਜ਼ਿਆਦਾ ਡਾਊਨ ਨਹੀਂ ਆਪਾਂ ਕਰਨਾ। ਇਹਦੀ ਇੱਕ ਖਾਸ ਵੋਲਟੇਜ ਹੈ ਜਿਹਨੂੰ ਆਪਾਂ ਆਪਣੇ ਜਿਹੜਾ ਮਕੈਨਿਕ ਆ ਉਹ ਗ੍ਰੈਵਿਟੀ ਕਹਿੰਦੇ ਆ ਬੈਟਰੀ ਦੀ। ਜ਼ਿਆਦਾ ਡਾਊਨ ਕਰੋਗੇ ਤਾਂ ਇਹਦੀ ਗ੍ਰੈਵਿਟੀ ਘੱਟ ਜੂਗੀ, ਫਿਰ ਇਹਨੇ ਚਾਰਜ ਨਹੀਂ ਫੜਨਾ। ਓਕੇ ਹਾਂਜੀ। ਇੱਕ ਵਾਰ ਚਾਰਜ ਕੀਤੀ ਕਿੰਨਾ ਸਮਾਂ ਚੱਲਦੀ? ਜਿਵੇਂ ਇੱਕ ਵਾਰ ਚਾਰਜ ਕੀਤੀ, ਜੇ ਆਹ ਵਾਲੇ ਜਹਾਜ਼ ਵਿੱਚ ਆਪਾਂ ਬੈਟਰੀ ਚਲਾਵਾਂਗੇ ਤਾਂ ਤੋਂ ਆਪਾਂ ਨੂੰ ਕੋਈ 15-16 ਮਿੰਟ ਤੱਕ ਦੀ ਫਲਾਇੰਗ ਹੈ ਜਿਹੜੀ, ਇਹ ਬੈਟਰੀ ਦੇ ਦੂਗੀ। ਜੇ ਦੂਸਰੇ ਕੈਟਾਗਰੀ ਦੇ ਜਹਾਜ਼ ਚਲਾਵਾਂਗੇ ਜਿਹਦੀ ਗਲਾਈਡਰ ਪ੍ਰੋਪਰਟੀ ਜ਼ਿਆਦਾ ਹੈ ਤਾਂ ਉੱਥੇ ਆਪਾਂ ਨੂੰ 20-25 ਮਿੰਟ ਵੀ ਇਹ ਚੱਲ ਜਾਊਗੀ। ਓਕੇ, ਡਿਪੈਂਡ ਕਰਦਾ, ਨਿਰਭਰ ਕਰਦਾ ਵੀ ਤੁਹਾਡੇ ਜਿਹੜਾ ਡਿਜ਼ਾਇਨ ਆ ਜਹਾਜ਼ ਦਾ ਉਹ ਫਾਈਟਰ ਕੈਟਾਗਰੀ ਹੈ ਜਾਂ ਗਲਾਈਡਰ ਕੈਟਾਗਰੀ ਹੈ ਜਾਂ ਕਾਰਗੋ ਕੈਟਾਗਰੀ ਹੈ। ਓਕੇ, ਉਹ ਅਲੱਗ ਅਲੱਗ, ਕਿਉਂਕਿ ਜਿਵੇਂ ਤੁਸੀਂ ਨੋਟ ਕੀਤਾ ਉਹ ਪੰਛੀਆਂ ਦੇ ਵਿੱਚ ਕਬੂਤਰ ਅਤੇ ਘੁੱਗੀ ਉੱਡਣ ਲੱਗਾ ਉਹਨਾਂ ਦਾ ਜ਼ੋਰ ਜ਼ਿਆਦਾ ਲੱਗਦਾ, ਉਹਨਾਂ ਦੇ ਖੰਭਾਂ ਦੀ ਆਵਾਜ਼ ਵੀ ਜ਼ਿਆਦਾ ਹੁੰਦੀ ਹੈ ਜੀ। ਉਸੇ ਤਰ੍ਹਾਂ ਹੀ ਬਗਲਾ ਹੈ, ਬਗਲੇ ਦੇ ਖੰਭਾਂ ਦਾ ਡਿਜ਼ਾਇਨ ਕੁਦਰਤ ਨੇ, ਪਰਮਾਤਮਾ ਨੇ ਉਹ ਜਿਹਾ ਬਣਾਇਆ ਕਿ ਬਗਲਾ ਬਹੁਤ ਆਰਾਮ ਨਾਲ ਖੰਭ ਮਾਰਦਾ ਜਾਂਦਾ ਅਤੇ ਉੱਡਦਾ ਜਾਂਦਾ। ਆਪਣੀ ਗਿਰਜ ਹੈ, ਗਿਰਜ ਦੇ ਖੰਭ ਦੇ ਵਿੱਚ ਐਡੀ ਕਾਬਲੀਅਤ ਹੈ ਵੀ ਉਹ ਖੰਭ ਮਾਰਦੀ ਨਹੀਂ, ਉਹ ਹਵਾ ਦੇ ਵਿੱਚ ਉਹ ਗੋਲ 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 ਥਰਮਲ ਦੇ ਵਿੱਚ ਘੁੰਮੀ ਜਾਂਦੀ ਹੈ ਜੀ, ਕਿਉਂਕਿ ਥਰਮਲ ਹਵਾ ਗਰਮ ਹੋ ਕੇ ਜੋ ਉੱਪਰ ਚੜ੍ਹਦੀ ਉਹ ਘੁੰਮਦੀ ਹੈ ਤਾਂ ਗਰਮ ਹਵਾ ਨੂੰ ਉਹ ਭਾਲ ਲੈਂਦੀ ਹੈ, ਉਹ 'ਚ ਕੁਦਰਤ ਨੇ ਉਹਨੂੰ ਸੋਝੀ ਦਿੱਤੀ ਹੈ ਜੀ, ਤਾਂ ਉਹ ਥਰਮਲ ਦੇ ਵਿੱਚ ਹਵਾ ਦੇ ਉਲਟ ਚੱਲੀ ਜਾਂਦੀ ਔਰ ਉੱਪਰ ਚੜ੍ਹੀ ਜਾਂਦੀ ਹੈ। ਮਤਲਬ ਉਹਦੇ ਜਿਹੜੇ ਖੰਭਾਂ ਦੀ ਐਫੀਸ਼ੀਐਂਸੀ ਉਦੋਂ ਵੀ ਜ਼ਿਆਦਾ ਹੈ ਜੀ। ਇਸੇ ਤਰ੍ਹਾਂ ਜਿਹੜੇ ਜਹਾਜ਼ ਹੈ, ਜਿਹੜਾ ਛੋਟਾ ਜਹਾਜ਼ ਤੁਸੀਂ ਦੇਖਿਆ ਵਾਲਾ, ਇਹਦੇ ਖੰਭਾਂ ਦੀ ਐਫੀਸ਼ੀਐਂਸੀ ਇੰਨੀ ਕੁ ਜ਼ਿਆਦਾ ਹੈ ਵੀ 1/2 ਘੰਟਾ ਵੀ ਉੱਡ ਜੂਗਾ। ਓਕੇ ਹਾਂਜੀ। ਇਹ ਵੀ ਮਾਡਲ 'ਤੇ ਫਰਕ ਪੈਂਦਾ, ਯਾਨੀ ਕਿ ਬੈਟਰੀ ਦਾ, ਇਹ ਅਲੱਗ ਅਲੱਗ ਡਿਜ਼ਾਈਨਿੰਗ ਦਾ ਅਤੇ ਅਲੱਗ ਅਲੱਗ ਤੁਸੀਂ ਕਹਿ ਸਕਦੇ ਵੀ ਏਅਰਕ੍ਰਾਫਟ ਦਾ ਫਰਕ ਹੈ ਜੀ। ਹਾਂਜੀ। ਅਤੇ ਬਾਈ, ਬੱਚਿਆਂ ਨੂੰ ਕਿਵੇਂ ਫਿਰ ਨਾਲ ਕੇ ਤੁਹਾਨੂੰ ਵੇਖ ਵੇਖ ਕੇ ਇਹਨਾਂ ਦਾ ਵੀ ਸ਼ੌਂਕ ਪੈਦਾ ਹੋ ਗਿਆ? ਬੱਚਿਆਂ ਦਾ ਤਾਂ ਦੇਖੋ ਜੋ ਤੁਸੀਂ ਕਰ ਰਹੇ ਹੈ, ਇਹ ਮੈਂ ਅਕਸਰ ਹੀ ਗੱਲਾਂ ਬਾਤਾਂ ਕਰਦਾ ਰਹਿੰਦਾ, ਮੈਨੂੰ ਯਾਰ ਦੋਸਤ ਹੋਰ ਪੇਰੈਂਟਸ ਮਿਲਦੇ ਰਹਿੰਦੇ ਆ, ਸਕੂਲਾਂ ਦੇ ਵਿੱਚ ਹੀ ਜਾਂਦੇ ਹਾਂ ਹੁਣ, ਆਪਾਂ ਜੋ ਕਰ ਰਹੇ ਹਾਂ ਘਰ ਦੇ ਵਿੱਚ, ਜੋ ਬੋਲ ਰਹੇ ਹਾਂ ਉਹਦਾ ਬੱਚੇ ਨੇ ਉਹਨੂੰ ਨੋਟ ਕਰੀ ਜਾਣਾ, ਕੈਚ ਕਰੀ ਜਾਣਾ, ਖਾਸ ਕਰਕੇ ਜੋ ਬੱਚੇ ਨਿੱਕੀ ਉਮਰ ਦੇ ਸ਼ੁਰੂ ਹੋ ਜਾਂਦੇ 5-6 ਸਾਲ ਤੋਂ ਉੱਪਰ ਜੀ, ਤਾਂ ਜੋ ਤੁਸੀਂ ਕੰਮ ਕਰ ਰਹੇ ਹੋ ਬੱਚਿਆਂ ਨੇ ਉਹੀ ਨੋਟ ਕਰਨੇ ਸ਼ੁਰੂ ਕਰਦੇ ਨੇ। ਤਾਂ ਮੈਨੂੰ ਦੇਖਦੇ ਕਿ ਇਹਨਾਂ ਦਾ ਜਿਹੜਾ ਇੰਟਰਸਟ ਸੀਗਾ ਬੱਚਿਆਂ ਦਾ ਸ਼ੁਰੂ ਹੋ ਗਿਆ, ਮੈਨੂੰ ਪਤਾ ਲੱਗ ਗਿਆ ਵੀ ਬੱਚਿਆਂ ਨੂੰ ਮੇਰੇ ਵਾਲਾ ਇੰਟਰਸਟ ਸ਼ੁਰੂ ਹੋ ਗਿਆ, ਤਾਂ ਫਿਰ ਹੌਲੀ ਹੌਲੀ ਇਹਨਾਂ ਨੇ ਪਹਿਲਾਂ ਗਲਾਈਡਰ ਜਹਾਜ਼ ਉਡਾਉਣੇ ਸ਼ੁਰੂ ਕੀਤੇ, ਫਿਰ ਉਸ ਤੋਂ ਬਾਅਦ ਮੇਰੇ ਨਾਲ ਹੀ ਅਪਗ੍ਰੇਡੇ ਹੁੰਦੇ ਰਹੇ, ਤੋ ਜਿਹੜਾ ਵੱਡਾ ਬੇਟਾ ਮੇਰਾ ਉਹਦੀ ਉਹ ਤਾਂ ਡਿਗਰੀ ਵੀ ਇਹਦੀ ਡਿਜ਼ਾਇਨਿੰਗ ਦੀ ਹੀ ਕੀਤੀ ਉਹਨੇ, ਐਰੋਨੋਟੀਕਲ ਇੰਜੀਨੀਅਰਿੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜਾਂ ਐਰੋਸਪੇਸ ਇੰਜੀਨੀਅਰਿੰਗ ਵੀ ਕਹਿੰਦੇ ਹਾਂ, ਤਾਂ ਉਹਨੇ ਬੀਟੈਕ ਐਰੋਸਪੇਸ ਇੰਜੀਨੀਅਰਿੰਗ ਇੱਥੋਂ ਕਰਕੇ ਹੁਣ ਉਹ ਮੌਂਟਰੀਅਲ ਮਾਸਟਰ ਡਿਗਰੀ ਵਾਸਤੇ ਗਿਆ ਹੋਇਆ ਕੈਨੇਡਾ, ਉੱਥੇ ਪੜ੍ਹਾਈ ਕਰਨ ਗਿਆ ਹੋਇਆ। ਓਕੇ। ਅਤੇ ਇਹ ਛੋਟਾ, ਇਹ BDS 3rd year 'ਚ ਹੈ, ਇਹ ਦੰਦਾਂ ਦੀ ਡਾਕਟਰੀ ਕਰ ਰਿਹਾ ਔਰ ਫਲਾਇੰਗ ਇਹ ਵੀ ਪੂਰੀ ਵਧੀਆ ਕਰਦਾ, ਤੁਹਾਨੂੰ ਇਹਨੇ ਦਿਖਾਇਆ ਜਹਾਜ਼ ਉਡਾ ਕੇ। ਬਿਲਕੁਲ ਜੀ। ਔਰ ਇਹ 3D ਜਹਾਜ਼ ਦੀ ਫਲਾਇੰਗ ਬਹੁਤ ਵਧੀਆ ਕਰਦਾ ਵਿਜੇਵੀਰ ਸਿੰਘ ਜੀ। ਹਾਂਜੀ ਬਾਈ, ਤੁਸੀਂ ਇਨਵੈਸਟਮੈਂਟ ਦੀ ਗੱਲ ਕਰੀਏ, ਮੈਂ ਅੱਜ ਤੋਂ ਜਾਂ ਅੱਜ ਤੱਕ ਸਭ ਤੋਂ ਮਹਿੰਗਾ ਜਹਾਜ਼ ਕਿੰਨੇ ਦਾ ਬਣਾਇਆ? ਜੇ ਮਹਿੰਗੇ ਜਹਾਜ਼ ਦੀ ਗੱਲ ਕਰੋ ਬਣਾਉਣ ਦੀ, ਤਾਂ ਮੇਰਾ ਖਿਆਲ ਵੀ ਜਿਹੜਾ ਹੁਣ ਅਸੀਂ ਰਸ਼ੀਆ ਵਾਲਾ ਜਿਹੜਾ ਤੁਹਾਨੂੰ ਦੱਸਿਆ ਯੂਕਰੇਨ ਵਾਲਾ ਬਣਾਇਆ ਐਂਟੋਨੋਵ 225, ਉਹਨੂੰ ਕਹਿ ਸਕਦੇ ਹਾਂ ਸਭ ਤੋਂ ਮਹਿੰਗਾ ਜਹਾਜ਼ ਸਾਡਾ ਉਹੀ ਬਣਿਆ ਜੀ, ਉਹੀ ਸਭ ਤੋਂ ਮਹਿੰਗਾ ਬਣਿਆ। ਹਾਂਜੀ ਹਾਂਜੀ ਬਿਲਕੁਲ। ਅਤੇ ਬਈ, ਇਨਵੈਸਟਮੈਂਟ ਤਾਂ ਤੁਹਾਡੀ ਆ ਰਹੀ ਹੈ, ਇਹਨਾਂ ਤੋਂ ਕੋਈ ਇਨਕਮ ਵੀ ਹੈ?
ਇਹਨਾਂ ਤੋਂ ਦੇਖੋ ਜੀ, ਹੁਣ ਕੋਈ ਰੀਸੈਂਟ ਕੋਈ 2 ਸਾਲ ਜਾਂ 3 ਸਾਲ ਕਹਿ ਲਓ ਹੋਏ ਆ, ਮੇਰੇ ਸਕੂਲਾਂ ਦੇ ਨਾਲ, ਕਈ ਸਕੂਲਾਂ ਨਾਲ, ਯੂਨੀਵਰਸਿਟੀਆਂ ਨਾਲ ਮੇਰੇ ਟਾਈ ਅਪ ਹੋਏ ਆ ਜੀ। ਉਹ 'ਚ ਆਪਾਂ ਕਲਾਸਾਂ ਜਿਹੜੇ ਇੰਜੀਨੀਅਰਿੰਗ ਕਰ ਰਹੇ ਬੱਚੇ ਜਾਂ ਸਕੂਲਾਂ ਵਾਲੇ ਕਹਿੰਦੇ ਵੀ ਸਾਡੇ ਬੱਚਿਆਂ ਨੂੰ ਕਲਾਸਾਂ ਲਾਓ ਜੀ, ਸਾਡੇ ਬੱਚੇ ਕੁਛ ਪਾਇਲਟ ਬਣਨਾ ਚਾਹੁੰਦੇ ਆ, ਸਾਡੇ ਬੱਚੇ ਕੋਈ ਐਰੋਨੋਟੀਕਲ ਇੰਜੀਨੀਅਰ ਬਣਨਾ ਚਾਹੁੰਦੇ ਆ, ਜਾਂ ਕੋਈ ਕਹਿੰਦੇ ਸਾਡੇ ਬੱਚੇ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰ ਬਣਨਾ ਚਾਹੁੰਦੇ ਆ ਜੀ, ਵੀ ਸੇਧ ਨਹੀਂ ਸਾਨੂੰ ਮਿਲ ਰਹੀ, ਖਾਸ ਕਰਕੇ ਜਿੰਨਾ ਆਪਣਾ ਏਰੀਆ ਹੈ ਮਾਲਵੇ ਦਾ, ਵੀ ਤੁਸੀਂ ਜ਼ਰੂਰ ਆਓ, ਸਾਨੂੰ ਬੱਚਿਆਂ ਨੂੰ ਕੁਛ ਨਾ ਕੁਛ ਦੱਸ ਕੇ ਜਾਓ ਇਹਦੇ ਬਾਰੇ। ਤਾਂ ਫਿਰ ਇਸੇ ਮਸਲੇ ਦੇ ਵਿੱਚ ਉਹ ਮੈਨੂੰ ਇਨਵਾਈਟ ਕਰਦੇ ਆ ਜੀ, ਅਤੇ ਫਿਰ ਮੈਂ ਉਹਨਾਂ ਤੋਂ ਫੀਸ ਵੀ ਲੈਂਦਾ। ਹਾਂਜੀ, ਉਹਨਾਂ ਤੋਂ ਪਰ ਡੇ ਚਾਰਜਸ ਲਏ ਜਾਂਦੇ ਆ ਜੀ। ਹਾਂਜੀ, ਓਕੇ। ਅਤੇ ਭਾਈ, ਗੌਰਮੈਂਟ ਦਾ ਕੋਈ ਹੋਇਆ, ਕੋਈ ਰਿਸਪੋਂਸ ਕੋਈ ਆਇਆ? ਗੌਰਮੈਂਟ ਦਾ ਜੀ ਕੋਈ ਸਿੱਧੇ ਤੌਰ 'ਤੇ ਤਾਂ ਕੋਈ ਹਾਲੇ ਤਾਂ ਰਿਸਪੋਂਸ ਨਹੀਂ ਹੈਗਾ। ਮੈਨੂੰ ਜੋ ਗੌਰਮੈਂਟ ਦਾ ਜੇ ਆਪਾਂ ਕਹੀਏ ਤਾਂ ਜੋ ਮੈਨੂੰ ਜੋ ਜਾਂ ਮੈਨੂੰ ਜੋ ਮਾਨਤਾ ਦਿੱਤਾ ਗਿਆ ਹੈ ਉਹ ਸਾਡੇ DC ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ ਬਠਿੰਡਾ, ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਸੀ ਕੋਈ 5-6 ਸਾਲ ਪਹਿਲਾਂ ਜੀ। ਬਠਿੰਡੇ ਜੋ ਆਪਣਾ ਪ੍ਰੋਗਰਾਮ ਹੁੰਦਾ ਹੈ 15 ਅਗਸਤ ਨੂੰ, ਅਤੇ ਉਸ 'ਤੇ ਉਸ ਦਿਨ 'ਤੇ ਉਹ ਜਿਹੜੇ ਮਤਲਬ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੂੰ ਉਹ ਜਾਂ ਕੋਈ ਲਿਖਾਰੀ ਹੈ ਚੰਗੇ ਜਾਂ ਕੋਈ ਡਾਕਟਰ ਹੋ ਗਏ ਸਨਮਾਨਿਤ ਕਰਦੇ ਆ, ਤਾਂ ਉਹਦੇ ਵਿੱਚ ਮੈਂ ਵੀ ਖੁਸ਼ਕਿਸਮਤ ਸੀਗਾ, ਮੈਂ ਵੀ ਮੈਨੂੰ ਵੀ ਮੌਕਾ ਮਿਲਿਆ ਉੱਥੇ। ਤੁਹਾਡੇ ਹਿਸਾਬ ਨਾਲ ਬਈ ਕਿੱਦਾਂ ਦੀ ਮਦਦ ਹੋਣੀ ਚਾਹੀਦੀ ਹੈ ਗੌਰਮੈਂਟ ਵੱਲੋਂ ਤੁਹਾਨੂੰ? ਦੇਖੋ ਜੀ, ਮਦਦ ਇਹਦੇ 'ਚ ਜੋ ਮੇਰਾ ਨੈਕਸਟ ਪ੍ਰੋਜੈਕਟ ਉਹ ਆ ਵੀ ਮੈਂ ਇੱਕ ਇੱਥੇ ਪੂਰੀ ਦੀ ਪੂਰੀ ਇੱਕ ਸਾਇੰਸ ਦੀ ਲੈਬ ਬਣਾਉਣੀ ਚਾਹੁੰਦਾ। ਐਰੋਸਪੇਸ ਲੈਬ ਜਿਹਨੂੰ ਆਪਾਂ ਕਹਿੰਦੇ ਹਾਂ, ਅਸਮਾਨ ਦੇ ਵਿੱਚ ਜੋ ਰੋਕਟ ਚੱਲਦੇ ਆ, ਸਪੇਸ ਸ਼ਟਲਾਂ ਚੱਲਦੀਆਂ, ਜਹਾਜ਼ ਅੱਡ ਤਰ੍ਹਾਂ ਦੇ ਉੱਡ ਰਹੇ ਆ, ਔਰ ਜਿੰਨੀਆਂ ਆਪਣੀਆਂ ਮਕੈਨੀਕਲ ਚੀਜ਼ਾਂ, ਮੋਟਰਾਂ ਹੋ ਗਈਆਂ, ਇੰਜਣ ਹੋ ਗਏ, ਹੋਰ ਮਕੈਨੀਕਲ ਐਕਸਪੈਰੀਮੈਂਟਲ ਪ੍ਰੋਜੈਕਟ ਹੋਵੇ ਜੀ, ਸੋਲਰ ਪਾਵਰ ਦਾ ਹੋ ਗਿਆ, ਵਿੰਡ ਪਾਵਰ ਦਾ, ਮੇਰੇ ਕੋਲ ਵਿੰਡ ਪਾਵਰ ਦੇ ਬਹੁਤ ਪ੍ਰੋਜੈਕਟ ਹੈ, ਤਾਂ ਉਹ ਇੱਕ ਮੈਂ ਵੱਡੀ ਆਹੀ ਜਗ੍ਹਾ ਮੈਂ ਇੱਥੇ ਆਪਣੇ ਖੇਤ ਵਿੱਚ ਇੱਕ ਲੈਬ ਸਥਾਪਿਤ ਕਰਨੀ ਚਾਹੁੰਦਾ ਜੀ। ਤਾਂ ਉਹ ਲੈਬ ਬਣਾਉਣ ਵਾਸਤੇ ਕੋਈ ਇਹ ਆ ਵੀ ਮਤਲਬ ਇੰਨਾ ਜ਼ਿਆਦਾ ਮੈਂ ਆਪਦੇ ਕੋਲੋਂ ਵੀ ਨਹੀਂ ਪੈਸਾ ਇਨਵੈਸਟ ਕਰ ਸਕਦਾ, ਤਾਂ ਜੇ ਗੌਰਮੈਂਟ ਮੇਰੀ ਕੋਈ ਆਵਾਜ਼ ਤੁਹਾਡੇ ਚੈਨਲ ਦੇ ਥਰੂ ਜਾਵੇ ਤਾਂ ਜੇ ਮੈਨੂੰ ਕੋਈ ਇਸ ਤਰ੍ਹਾਂ ਦੀ ਹੈਲਪ ਮਿਲੇ ਤਾਂ ਆਪਾਂ ਇੱਕ ਵੱਡੀ ਲੈਬ ਜੀ ਬਣਾਉਣੀ ਚਾਹੁੰਦੇ ਹਾਂ ਇੱਥੇ, ਜਿਹਦੇ ਨਾਲ ਸਟੂਡੈਂਟਾਂ ਨੂੰ ਬਹੁਤ ਫਾਇਦਾ ਹੋ ਸਕਦਾ, ਸਟੂਡੈਂਟ ਮੇਰੇ ਕੋਲ ਆਉਣਗੇ, ਸਟੂਡੈਂਟ ਵਿਜ਼ਿਟ ਕਰਨਗੇ। ਹੁਣ ਵੀ ਮੇਰੇ ਕੋਲ ਸਟੂਡੈਂਟ ਵਿਜ਼ਿਟ ਕਰਦੇ, ਮੇਰੇ ਕੋਲ ਯੂਨੀਵਰਸਿਟੀਆਂ ਦੇ ਬੱਚੇ ਬੱਸਾਂ ਭਰ ਭਰ ਆਉਂਦੇ ਇੱਥੇ। ਅਤੇ ਕਈ ਵਾਰ ਜਦੋਂ ਮੈਂ ਜਾਂਦਾ ਹਾਂ, ਜਿਵੇਂ ਮੈਨੂੰ ਇਨਵਾਈਟ ਕਰਦੇ ਆ, ਫਿਰ ਮੈਂ 1 ਦਿਨ ਦੀ 2 ਦਿਨ ਦੀ ਮੇਰੀ ਵਰਕਸ਼ਾਪ ਹੁੰਦੀ ਹੈ ਜਿਵੇਂ, ਅਤੇ ਮੈਂ ਸੋਚਦਾ ਵੀ ਫਿਰ ਜਿਹੜੀ ਮੇਰੀ ਆਵਾਜਾਈ ਘੱਟ ਜੂ ਤਾਂ ਮੈਂ ਇੱਥੇ ਇੱਕ ਪੂਰਾ ਸਾਇੰਸ ਦਾ ਕੰਪਲੈਕਸ ਹੀ ਬਣਾ ਦੂੰਗਾ। ਓਕੇ, ਹਾਂਜੀ ਬਈ, ਇਹ ਜਾਣੀ ਕਿ ਜੇ ਮੈਂ ਗੱਲ ਕਰਾਂ, ਕਈ ਵਾਰ ਇਹਨਾਂ ਨੂੰ ਖਰੀਦਣ ਦੀ ਵੀ ਕਿਸੇ ਨਾਲ ਗੱਲ ਹੋਈ ਆ, ਕਈ ਵਾਰ ਕੋਈ ਕਹਿੰਦਾ ਹੋਵੇ ਯਾਰ ਸਾਨੂੰ ਦੇ ਦਿਓ। ਹਾਂਜੀ, ਇਹ 'ਚ ਗਲਾਈਡਰ ਕੈਟਾਗਰੀ ਦੇ ਜਹਾਜ਼ ਆ ਛੋਟੇ, ਇਹਨਾਂ ਦੋਵਾਂ 'ਚ ਹੀ ਉਹ ਹੈ ਨੀਗਾ, ਉਹ ਅੰਦਰ ਪਿਆ ਤੁਹਾਨੂੰ ਮੈਂ ਦਿਖਾਊਂਗਾ। ਸਟਾਰਟਿੰਗ ਦੇ ਵਿੱਚ ਜਿਹੜੀ ਹੈਗੀ ਹੈ, ਜੇ ਕਿਸੇ ਨੇ ਸਿੱਖਣਾ ਚਾਹੁੰਦਾ ਹੈ ਤਾਂ ਉਹ ਗਲਾਈਡਰ ਕੈਟਾਗਰੀ ਦੇ ਛੋਟੇ ਜਹਾਜ਼ ਆ, ਉਹ ਤੋਂ ਸ਼ੁਰੂਆਤ ਹੁੰਦੀ ਆ, ਉਹ ਲੈ ਜਾਂਦੇ ਆਉਂਦੇ ਆ ਮੇਰੇ ਕੋਲ ਸਟੂਡੈਂਟ ਆਉਂਦੇ ਆ ਲੈ ਜਾਂਦੇ ਆ, ਔਰ ਉਹਨਾਂ ਨੂੰ ਥੋੜ੍ਹਾ ਜਿਹਾ ਇਹਦੀਆਂ ਜਿਹੜੀਆਂ ਇਹਨੂੰ ਉਡਾਉਣ ਦੀਆਂ ਹਦਾਇਤਾਂ ਹੈ ਅਸੀਂ ਉਹ ਵੀ ਦੱਸਦੇ ਹਾਂ, ਵੀ DGCA ਡਾਇਰੈਕਟਰ ਜਨਰਲ ਸਿਵਲ ਏਵੀਏਸ਼ਨ ਦੀਆਂ ਹਦਾਇਤਾਂ ਹੈ, ਕਿਉਂਕਿ ਅਦਾਰਾ ਇੱਕ ਬਹੁਤ ਵੱਡਾ ਆਪਣੇ ਮੁਲਕ ਦਾ, ਇੰਡੀਆ ਦਾ, DGCA ਨੂੰ ਕਿਹਾ ਜਾਂਦਾ, ਉਹਦੀਆਂ ਹਦਾਇਤਾਂ ਇਹਨਾਂ ਜਹਾਜ਼ਾਂ ਨੂੰ ਉਡਾਉਣ ਦੀਆਂ, ਵੀ ਕਿੱਥੇ ਤੁਸੀਂ ਉਡਾਉਣਾ ਹੈ, ਕਿੱਥੇ ਨਹੀਂ ਉਡਾਉਣਾ, ਕਿੰਨੀ ਹਾਈਟ 'ਤੇ ਜਾਣਾ, ਤੁਹਾਡੇ ਏਅਰਫੋਰਸ ਸਟੇਸ਼ਨ ਕੋਲ ਤੁਸੀਂ ਨਹੀਂ ਉਡਾਉਣਾ, ਜਾਂ ਕੋਈ ਹੋਰ ਸਰਕਾਰੀ ਬਿਲਡਿੰਗ ਆ ਜਾਂ ਇਕੱਠ ਵਾਲੀ ਜਗ੍ਹਾ ਨਹੀਂ ਉਡਾਉਣਾ, ਕਿਉਂਕਿ ਇੱਕ ਤੁਹਾਡੀ ਇਹ ਟੈਕਨੀਕਲ ਸਟੱਡੀ ਆ ਅਤੇ ਤੁਹਾਡਾ ਮਨੋਰੰਜਨ ਹੈ। ਆਪਾਂ ਇਹਦੇ ਨਾਲ ਕਿਸੇ ਨੂੰ ਨੁਕਸਾਨ ਕਰੀਏ, ਕਿਸੇ ਦੇ ਆਪਾਂ ਮਾਰ ਦਈਏ, ਗਲਤੀ ਨਾਲ ਕਿਸੇ ਦੇ ਲੱਗ ਜਾਏ ਤਾਂ ਨੁਕਸਾਨ ਹੋ ਸਕਦਾ। ਉਹ ਹਦਾਇਤਾਂ ਵੀ ਉਹਨਾਂ ਨੂੰ ਬੱਚਿਆਂ ਨੂੰ ਸਟੂਡੈਂਟਾਂ ਨੂੰ ਮੈਂ ਦੱਸਦਾ ਨਾਲ, ਅਤੇ ਇਸ ਤਰ੍ਹਾਂ ਮੇਰੇ ਕੋਲ ਲੈ ਜਾਂਦੇ ਆ ਕੇ। ਦੇਖੋ ਜੀ, ਇਹ ਟਰਾਲੀ ਹੈ ਜਿਵੇਂ ਜਿਹੜੇ ਹੀ ਏਅਰਕ੍ਰਾਫਟ ਆ ਮੇਰੇ ਜਹਾਜ਼ ਆ, ਇਹਨਾਂ ਨੂੰ ਜੋ ਲੈ ਕੇ ਜਾਂਦੇ ਕਿਤੇ, ਜਿਵੇਂ ਤੁਹਾਨੂੰ ਮੈਂ ਜ਼ਿਕਰ ਕੀਤਾ ਸੀ ਪਹਿਲਾਂ ਵੀ ਸਕੂਲਾਂ ਕਾਲਜਾਂ ਦੇ ਵਿੱਚ ਪ੍ਰੋਜੈਕਟ ਹੁੰਦਾ, ਜਿਵੇਂ ਹੁਣ 3 ਤਰੀਕ ਨੂੰ ਆਪਣੇ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਜੀ, ਉੱਥੇ ਬਹੁਤ ਵੱਡਾ ਉਹਨਾਂ ਦਾ ਇੱਕ ਸਾਇੰਸ ਫੇਅਰ, ਸਾਇੰਸ ਮੇਲਾ, ਉੱਥੇ ਮੈਂ ਜਹਾਜ਼ ਲੈ ਕੇ ਜਾਣਾ, ਤਾਂ ਉਹਦੇ ਵਾਸਤੇ ਇਹ ਟਰਾਲੀ ਇਹ ਖੁਦ ਦੀ ਮੇਰੀ ਡਿਜ਼ਾਇਨ ਕਰਾਈ ਹੋਈ ਹੈ ਜੀ। ਇਹਦੇ ਵਿੱਚ ਜਹਾਜ਼ ਟੈਕ ਜਾਂਦੇ ਆ, ਉਹਦੇ ਮੇਨ ਵਿੰਗ ਖੋਲ੍ਹ ਕੇ ਇਹ ਤਕਰੀਬਨ 6-7 ਜਿਹੜੇ ਵੱਡੇ ਜਹਾਜ਼ ਆ ਜਾਂ ਵੱਡੇ ਛੋਟੇ ਮਿਕਸ ਕਰਕੇ ਤੁਸੀਂ ਪਾ ਲਓ ਪੁਰਾਣੇ ਜਹਾਜ਼ਾਂ ਦੇ ਵਿੱਚੋਂ
ਇੱਕ ਤਾਂ ਉਹ ਪੀਲੇ ਰੰਗ ਦਾ ਪਿਆ ਇੰਜਣ ਵਾਲਾ ਉਹ ਪੁਰਾਣਾ ਜਹਾਜ਼ ਹੈ ਜੀ ਔਰ ਇੱਕ ਗਲਾਈਡਰ ਪਿਆ ਵੱਡਾ ਇਹ ਕਿੱਟ ਮਗਾਈ ਸੀ ਬਾਹਰੋਂ ਪੁਰਾਣੇ ਜੀ ਪੁਰਾਣੇ ਚ ਕੇ ਪਿਆ ਜੀ ਬਾਕੀ ਉਦੋਂ ਬਾਅਦ ਕੋਈ ਪੁਰਾਣੇ ਹੋ ਗਏ ਰਿਟਾਇਰ ਹੋ ਗਏ ਆਪਾਂ ਨੂੰ ਰਿਟਾਇਰ ਕਰਤਾ ਜਿਵੇਂ ਪਕਵਾੜ ਕਰਤਾ ਕਹਿ ਲੋ ਜੀ ਨਵੇਂ ਬਣੀ ਜਾਂਦੇ ਜਾਂ ਕੁਛ ਲੈ ਜਾਂਦੇ ਮੇਰੇ ਕੋਲ ਜੀ ਹਾਂਜੀ ਤਕਰੀਬਨ 4.5 ਮਹੀਨੇ ਲੱਗ ਗਏ ਜੀ ਇਸ ਜਹਾਜ਼ ਤੇ ਹਾਂ ਦਿਖਾ ਦੋ ਮਾੜਾ ਜਿਹਾ ਹਾਂਜੀ ਇਹਦੇ ਜਿਹੜੇ ਖੰਭ ਹੈ ਖੋਲੇ ਹੋਏ ਮੇਨ ਵਿੰਗ ਦੇ ਕੱਢੇ ਹੋਏ ਆ ਤੁਹਾਡੇ ਇੱਧਰ ਪਏ ਆ ਸ਼ੋਟ ਦੇ ਕੇ ਲੈ ਲਓ ਭਾਵੇਂ ਬਿਲਕੁਲ ਜੀ ਜਿਵੇਂ ਇਹ ਜਿਹੜੇ ਏਦਾਂ ਦੇ ਪ੍ਰੋਜੈਕਟ ਹੁੰਦੇ ਆ ਜਿਨ੍ਹਾਂ ਦੇ ਮਤਲਬ ਇਸ ਤਰ੍ਹਾਂ ਦੇ ਜਿਹੜੇ ਸਾਇੰਸ ਦੇ ਪ੍ਰੋਜੈਕਟ ਇਹਨਾਂ ਦੇ ਲੱਖਾਂ ਰੁਪਇਆ ਖਰਚ ਹੁੰਦਾ ਜੇ ਮੈਂ ਅੱਜ ਲੈਬ ਵੀ ਬਣਾਉਣੀ ਚਾਹਵਾਂ ਤਾਂ ਮੈਨੂੰ ਉਹਦੇ ਵਾਸਤੇ ਲੱਖਾਂ ਰੁਪਏ ਚਾਹੀਦਾ ਔਰ ਇਹ ਕੋਈ ਮੇਰੇ ਇਕੱਲੇ ਵਾਸਤੇ ਨਹੀਂ ਹੋਊਗੀ ਜੋ ਲੈਬ ਬਣ ਗਈ ਇੱਥੇ ਅਨੇਕਾਂ ਹੀ ਸਟੂਡੈਂਟ ਆਉਣਗੇ ਤੁਹਾਡੇ ਵਰਗੇ ਵੀਰ ਭਰਾ ਦੇਖਣ ਆਉਣਗੇ ਔਰ ਬਹੁਤ ਸਟੂਡੈਂਟਾਂ ਦੇ ਵਿੱਚ ਫਾਇਦਾ ਵੀ ਹੋਊਗਾ ਤੇ ਮੈਂ ਚਾਹੁੰਦਾ ਵੀ ਜੇ ਕੋਈ ਗੌਰਮੈਂਟ ਮੇਰੀ ਇਸ ਵਾਸਤੇ ਹੈਲਪ ਕਰੇ ਕੋਈ ਮੈਨੂੰ ਕੋਈ ਕਨਸੈਸ਼ਨ ਹੋਵੇ ਜਾਂ ਕੋਈ ਮੈਨੂੰ ਸਬਸਿਡੀ ਦੇ ਜਾਂ ਕੁਛ ਵੀ ਜਾਂ ਕੋਈ ਮੈਨੂੰ ਸਿੱਧੀ ਫਾਈਨੈਂਸ਼ੀਅਲ ਕੋਈ ਹੈਲਪ ਮੈਨੂੰ ਮਿਲੇ ਜੀ ਤਾਂ ਇਹਦੇ ਵਾਸਤੇ ਬਹੁਤ ਵਧੀਆ ਗੱਲ ਹੋਏਗੀ ਕਾਮਯਾਬ ਕਰ ਸਕਦੇ ਹਾਂ ਜੀ ਬਿਲਕੁਲ ਜੀ ਬਿਲਕੁਲ ਤੁਹਾਡੇ ਹਿਸਾਬ ਨਾਲ ਕੋਈ ਜੱਜਮੈਂਟ ਕੀਤੀ ਹੈ ਕਿ ਇੰਨੀ ਇਨਵੈਸਟਮੈਂਟ ਹੋ ਜੂਗੀ ਅੰਦਾਜ਼ਾ ਜਿਹਾ ਜੇ ਕਹਿ ਦਈਏ ਆਪਾਂ ਵੀ ਇੰਨਾ ਕੁ ਤਾਂ ਖਰਚਾ ਹੋਵੇ ਨਹੀਂ ਇਹਦੇ ਤੇ ਫਿਰ ਗੱਲ ਉੱਥੇ ਹੀ ਆ ਗਈ ਨਾ ਜੀ ਆਪਾਂ ਜਿਵੇਂ ਜਿੰਨਾ ਗੁੜ ਪਾਵਾਂਗੇ ਆਪਾਂ ਉਨਾ ਹੀ ਮਿੱਠਾ ਹੋਊਗਾ ਇਨਵੈਸਟਮੈਂਟ ਤਾਂ ਜਿੰਨੀ ਮਰਜ਼ੀ ਕਰ ਲਈ ਜਿੰਨੀ ਮਰਜ਼ੀ ਕਰ ਲਓ ਹੁਣ ਮੈਂ ਆਪਦੇ ਸਿਰ ਖੁਦ ਮੈਂ ਆਪਦੀ ਇਨਵੈਸਟਮੈਂਟ ਕਰੀ ਜਾਂਦਾ ਲੱਖਾਂ ਰੁਪਏ ਚ ਇਨਵੈਸਟ ਹੋ ਚੁੱਕਾ ਅੱਜ ਤੇ ਕਿੰਨਾ ਕੁ ਪੈਸਾ ਖਰਚ ਕਰਤਾ ਇਹਦੇ ਵਿੱਚ ਇਹਦਾ ਕੋਈ ਹਿਸਾਬ ਨਹੀਂ ਜਿਵੇਂ ਮੈਂ ਇੱਕ ਲੱਖਾਂ ਚ ਪਹੁੰਚ ਗਈ ਗੇਮ ਉਹਦੇ ਤੋਂ ਮੈਂ ਕਮਾ ਵੀ ਲਏ ਇਹ ਵੀ ਗੱਲ ਨਹੀਂ ਖਰਚ ਵੀ ਬਹੁਤ ਹੋਏ ਆ ਔਰ ਤਕਰੀਬਨ ਹੁਣ ਮੈਂ ਬਰਾਬਰ ਹੋ ਜਾਊਂਗਾ ਹੋਰ ਸਾਲ ਚ ਮੈਂ ਬਰਾਬਰ ਹੋ ਜਾਊਂਗਾ ਜੀ ਸਮਾਂ ਜ਼ਰੂਰ ਲੱਗ ਗਿਆ ਔਰ ਇਹ ਚੀਜ਼ ਨੇ ਮੇਰੀ ਪਹਿਚਾਣ ਬਹੁਤ ਬਣਾ ਤੀ ਮਤਲਬ ਇਸ ਚੀਜ਼ ਨੇ ਬਹੁਤ ਦੂਰ ਤੱਕ ਜਿੱਥੇ ਆਪਾਂ ਕਹਿੰਦੇ ਵੀ ਚਿੜੀ ਵੀ ਖੰਭ ਨਹੀਂ ਮਾਰਦੀ ਉਹੋ ਜਿਹੀ ਜਗ੍ਹਾ ਦੇ ਉੱਤੇ ਮੈਂ ਜਾਇਆ ਵੱਡੀ ਗੱਲ ਤਾਂ ਇਹ ਵੀ ਹੈ ਕਿ ਇੱਕ ਪਹਿਚਾਣ ਦੇਣਾ ਉਹ ਵੀ ਸਿਰਫ ਇਹਨਾਂ ਦੀ ਬਦੌਲਤ ਬਿਲਕੁਲ ਮਤਲਬ ਇਹ ਇੱਕ ਥਰਮੋਕੋਲ ਦੇ ਜਿਹੜੇ ਟੁਕੜੇ ਆ ਇੱਕ ਥਰਮੋਕੋਲ ਮਟੀਰੀਅਲ ਆ ਵੀ ਜਿਹਨੂੰ ਤੁਸੀਂ ਪੈਕਿੰਗ ਮਟੀਰੀਅਲ ਆਇਆ ਉਹ ਕਬਾੜ ਕਰਕੇ ਆਪਾਂ ਸਿੱਟ ਦਿੰਦੇ ਹਾਂ ਅਸੀਂ ਘਸਾ ਕੇ ਅੱਗ ਲਾਉਂਦੇ ਹਾਂ ਔਰ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਉਹ ਥਰਮੋਕੋਲ ਦੇ ਵਿੱਚ ਆਪਾਂ ਜਾਨ ਪਾਈ ਹੈ ਉਹ ਇੱਕ ਉੱਡਦਾ ਜਾਂਦਾ ਜਾਗਦਾ ਇੱਕ ਆਪਾਂ ਇੱਕ ਜਹਾਜ਼ ਬਣਾਤਾ ਜਾਂ ਇੱਕ ਪੰਛੀ ਦੀ ਤਰ੍ਹਾਂ ਉਹ ਉੱਡ ਰਿਹਾ ਹਾਂਜੀ ਸ਼ੁਕਰੀਆ ਭਾਈ ਬਹੁਤ ਬਹੁਤ ਧੰਨਵਾਦ ਜਾਣੀ ਕਿ ਗੱਲਾਂ ਤਾਂ ਹੋਰ ਕਰਨੀਆਂ ਬਣਦੀਆਂ ਸੀ ਪਰ ਸਮੇਂ ਦੀ ਜਿਹੜੀ ਸੂਈ ਆ ਉਹ ਚੱਲਦੀ ਜਾ ਰਹੀ ਹੈ ਉਹਨੂੰ ਵੀ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੁਹਾਡਾ ਇਹ ਪ੍ਰੋਜੈਕਟ ਦੇਖ ਕੇ ਉਮੀਦ ਕਰਦੇ ਹਾਂ ਕਿ ਤੁਹਾਡਾ ਸੁਪਨਾ ਹੋਰ ਵੀ ਪੂਰਾ ਹੋਵੇ ਇਸ ਜਗ੍ਹਾ ਤੇ ਫਿਰ ਜਦੋਂ ਲੈਬ ਬਣ ਗਈ ਉਦੋਂ ਵੀ ਆਵਾਂਗੇ ਬਿਲਕੁਲ ਜੀ ਬਿਲਕੁਲ ਸੋ ਤੁਹਾਨੂੰ ਇਹ ਵੀਡੀਓ ਕਿਸ ਤਰੀਕੇ ਦੀ ਲੱਗੀ ਵਧੇਰੇ ਜਾਣਕਾਰੀ ਲਈ ਬਾਈ ਨਾਲ ਵੀ ਸੰਪਰਕ ਕਰ ਸਕਦੇ ਹੋ ਤੇ ਕਮੈਂਟ ਕਰਕੇ ਸਾਡੇ ਨਾਲ ਜ਼ਰੂਰ ਜੁੜਿਓ ਦੱਸਿਓ ਕਿ ਕਿੱਦਾਂ ਦੀ ਲੱਗੀ ਅੱਜ ਦੀ ਇਹ ਜਾਣਕਾਰੀ ਲੋਕਵਾਜ ਟੀਵੀ ਨੂੰ ਸਬਸਕ੍ਰਾਈਬ ਕਰ ਲਓ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਕੈਮਰਾਮੈਨ ਹਮਤਾਜ ਦੇ ਨਾਲ ਮੈਂ ਪਰਮਜੀਤ ਸਿੰਘ